जस टीवी देख रहे हो तुसीं, मैं केपी सिंह तुहाडा स्वागत करता। अज पार्लीमेंट दे विच मंजूर हाशमी की गज़ल दे दो सत्रां छड़ियां बोलियां कीआं। यकीन हो तो कोई रास्ता निकलता है, हवा की ओट भी लेकर चिराग चलता है। ये पूरी गज़ल है, पूरी गज़ल मेरे को पई है। जदों देश के खजाना मंत्री निर्मला सीतारमन ने ये सत्रां बोलियां तो असी भी गूगल पर सर्च की भी यह किंदियां लिखिया हुई हैं। गूगल ने सानू जो दस्या सी तुहानू दस्सता, पर इस बजट ने सानू की दस्या हैगा, सवाल वो हैगा। ब्रीफकेस तो ये एक बैग दे विच तब्दील हो गया, मखमली जिन्हों तुसी थैला भी कह सकते हो, तुसी उन्हों कपड़ा भी कह सकते हो, कपड़े विच लपेटे असी झोला भी कह सकते हो, बहुत कुछ कह सकते हो, पर झोल तो नहीं आ गई है ब्रीफकेस तो वही खाते दे विच आले। सवाल बहुत सारे है कि वही खाता भारत लई किन्ना सही। इस बजट के दसन लिए की कुछ हैगा, इस बजट में कहन दे की कुछ हैगा, बहुत सारे योजे सवाल है, पर दस महत्वपूर्ण जोड़े पॉइंट है तुम दस दिए। मौजूदा टैक्स लैब में कोई बदलाव नहीं किया गया, 2 करोड़ तो ज़्यादा की कमाई से सरचार्ज वध्या, अमीर से शिकंजा कसन की कोशिश की गई है, ये एक सुनेहा देता जा रहा है। पता नहीं कि शिकंजा कसया गया कि नहीं कसया गया, सवाल यह होगा। पेट्रोल डीजल तो 1 रुपया लीटर एक्साइज ड्यूटी वधाई गई है, तो 2-2.5 रुपये लीटर जो पेट्रोल वध जाएगा। सोने पर कस्टम ड्यूटी 10% तो वधा के 12.5% कर दी गई है। 45 लाख तक के होम लोन पर 1.5 लाख की वाधू छोट है, इस तो पहला 2 लाख की छोट ऑलरेडी चल रही थी, तो तकरीबन 3.5 लाख हो जूगी, ये समझने की कोशिश करा। कि आधार कार्ड नाल भी टैक्स रिटर्न भरी जा सकती है, जे पैन कार्ड नहीं हैगा तो आधार कार्ड नाल भी टैक्स रिटर्न भर सकते हो। 2024 तक हर घर जल पहुँचाने की योजना है जी, 2022 तक हर घर बिजली तो LPG, 2022 BJP हर गल कहती है, केंद्र सरकार हर गल कहती है, 3 करोड़ छोटे दुकानदारों को पेंशन दी जाएगी, ये भी दस्या गया। 2022 तक 1.95 करोड़ मकान बनाए जाएंगे, यहोजे 10 पॉइंट है जिन्हां ते चर्चा करनी बनती है। तो इस तो अलावा खेतीबाड़ी लिखी हैगा, सिक्ख्या लिखी हैगा, सेहत लिखी हैगा, उन्होंने भी गल करांगे। वड्डा सवाल एक पूछा जाएगा, वड्डा सवाल यह पूछा जाएगा इस बहस के मोदी के न्यू इंडिया वाले बजट के दावे कितना दम है। पैनल साडा मौजूद हैगा, उन्होंने तुहाडा तारुफ करा रहे हैं, महंगा सस्ता भी तुहानूं दस्सांगे, महंगा की होया सस्ता की होया, क्योंकि महंगे सस्ते में उलझ के रह जाने असी, उनके इनडायरेक्ट टैक्स सानूं पता नहीं लगता, समझ नहीं आती। कि डॉक्टर जगवंत सिंह अर्थशास्त्री ने, इकोनमिस्ट ने, लंबा तजर्बा इन्हों का, बच्चों पढ़ाते हैं सिखाते हैं, दस दिए अर्थशास्त्र की हैगा, इन्हों समझ की कोशिश करा। डॉक्टर जगवंत सिंह बहुत स्वागत है। डॉक्टर पहला गर्ग सिक्ख्या से सेहत बारे चंकी तरह जानते हैं, सबका रजिस्ट्रार ने बाफरी यूनिवर्सिटी ऑफ हेल्थ साइंसिज के, पिंडा शहरों के पाड़े बारे भी चंकी तरह समझते हैं, इस करके डॉक्टर गर्ग में सद्या। गर्ग साहब थोड़ा बहुत स्वागत है। हरजीत सिंह भुल्लर भारतीय जनता पार्टी के बुला रहे, भुल्लर साहब तो समझने की कोशिश करा कि न्यू इंडिया 2022 तक बन जूगा जो तो अगर कोई वक्त लेना, 2047 तक का वक्त लेना है। नील गर्ग साहब आम आदमी पार्टी के बुला रहे, गर्ग साहब तो समझने की कोशिश करा कि आम आदमी पार्टी की इस पर की प्रतिक्रम रहने चाहिए है, तो आम आदमी पार्टी की इस बजट में समझती हैगी। गर्ग साहब बहुत स्वागत है तुहाडा। सब तो पहले सर भुल्लर साहब तुहानू करना पवेगा सानू, भुल्लर साहब ब्रीफकेस तो वही खाता तो हो गया, नवा की हो गया? नवा बहुत कुछ है जी, नवा जो सब तो वड्डी चीज है, जिहड़ा बिजनेसमैन जिहड़ा टैक्स पे करता है, जिन्हों कोई आफ्टर रिटायरमेंट एज कोई बेनीफिट नहीं हुंदा सी, उन्हों सब तो पहला पेंशन लाई गई है, और जिहड़े अमीर सीगे जिन्हां नूं ज़्यादा इनकम आ रही है उन्हां उत्ते टैक्स वधा के उन्हां नूं जिहड़ी इनकम रिड्यूस की गई है, और जिहड़े इनकम घट सी जिहड़े मिडल फैमिलीज आउंदी है उन्हां नूं एग्जम्पशन दी गई है टैक्स ते। मिडल वर्ग नूं कुछ मिलिया? मिडल वर्ग नूं मिलिया ही है जी। अच्छा, मिडल वर्ग नूं जिहड़ा 3.5 लाख की छूट देती है टैक्स के हाउसिंग लोन के उत्ते, उस समय सवाए जी 5 लाख के उत्ते बिल्कुल ही छूट देती है, 10 लाख के उत्ते 20% कर दिता गया छूट ही है, और दूसरा जिहड़ा बंदा 400 करोड़ का जिहड़ा बिजनेस है और उन्होंने अगर 25% कर दिता गया, हुण उत्थों जिहड़ा वो पैसा है 25% जिहड़ा है 25% बचाउण वास्ते उन्होंने अपने इंप्लॉइज़ नूं सैलरी इंक्रीज करनी पवेगी, अपने खर्चे वधाउणे पैणगे, GST ते बहुत सवाल सीगे हरजीत भुल्लर साहब, पेट्रोल डीजल नूं GST विच दे दायरे विच लिआंदा जाऊगा, उस ते निराशा पल्ले पई है सारिआं ते, इंडस्ट्रीज़ ते जिहड़े वो ये गल कह रहे हैगे आ, जे शायद तुसीं पंजाब दी इंडस्ट्री नूं जे चंगी तरह समझदे हो, साढ़े कोल इन्ने क बयान आए है कि जे मैं वो चलाउण लग पां तां पूरा प्रोग्राम खत्म हो जाऊगा, तुहानूं तुहाडी वारी नहीं आऊगी। देखो GST का जितना सवाल है, GST वास्ते कमेटी बनी हुई है, स्टरिंग कमेटी हैगी है, वो वख-वख पार्टियां दे नुमाइंदे उहदे चले हुए है, उन्होंने टाइम टू टाइम मीटिंग होंदी है, उहदा डिसीजन इहदे नालों उहदे च कोई होएगा ते होएगा। ठीक है ठीक है, तुसीं GST कौंसल की गल कर रहे हो। नील गर्ग साहब जी, आम आदमी पार्टी की सोचती है, वैसे CCTV महंगे करते हैं, तुसीं CCTV लाउण लगे दिल्ली च?
केपी जी बेसिकली जिहड़ा चाहे ये पहला ब्रीफकेस दे विच पेश हुंदा सी बजट दे चाहे हुण जिहड़ा हैगा ये लाल कपड़े दी लाल बही खाते दे विच आ गया उहनूं कोई फर्क नहीं पैंदा आम बंदे नूं क्योंकि इस बजट ने सरकार दी नीयत अते नीतियां नूं बिल्कुल नंगा करता है। यह घोषणावां दा बजट हैगा, इस बजट दे विच बेरोजगार नौजवानों बारे कुछ नहीं हैगा, इस बजट दे विच कर्मचारियों वास्ते कुछ नहीं हैगा और इस बजट खास करके किसान किसान बारे कुछ नहीं हैगा। ਕੀਪੀ ਜੀ ਆਪਾਂ ਸਾਰੇ ਜਾਣਦੇ ਹਾਂ ਸ਼ੁਕਰ ਹੈ ਕਿਸਾਨੀ ਦੀ ਗੱਲ ਕੀਤੀ ਹੈ ਯਾ ਖਾਸ ਕਰ ਕਿਸਾਨ ਚ ਵੀ ਅੱਗੇ ਭੂਮੀਹੀਨ ਕਿਸਾਨ ਵਾਸਤੇ ਬਿਲਕੁਲ ਵੀ ਕੁਛ ਨਹੀਂ ਹੈਗਾ ਤੇ ਜਦੋਂ ਅਸੀਂ ਕਿਸਾਨ ਦੀ ਗੱਲ ਕਰਦੇ ਹਾਂ ਹਿੰਦੁਸਤਾਨ ਦੀ ਜਿਹੜੀ 60% ਆਬਾਦੀ ਹੈਗੀ ਹੈ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਦੇ ਉੱਤੇ ਉਹ ਖੇਤੀਬਾੜੀ ਦੇ ਉੱਤੇ ਨਿਰਭਰ ਹੈਗੀ ਹੈ। ਅਸੀਂ ਸਾਰੇ ਜਾਣਦੇ ਹਾਂ ਚਾਹੇ ਉਹ ਪੰਜਾਬ ਦਾ ਕਿਸਾਨ ਹੈ ਚਾਹੇ ਤਮਿਲਨਾਡੂ ਦਾ ਚਾਹੇ ਮਹਾਰਾਸ਼ਟਰ ਦਾ ਹਾਲਤ ਬਹੁਤ ਪਤਲੀ ਹੈਗੀ ਹੈ। ਇੱਕ ਵਧੀਆ ਇਹਨਾਂ ਨੇ ਨਾਰਾ ਦਿੱਤਾ ਸੀ ਕਿ ਅਸੀਂ 2022 ਤੱਕ ਜਿਹੜੇ ਹੈਗੇ ਕਿਸਾਨ ਦੀ ਜਿਹੜੀ ਇਨਕਮ ਉਹ ਡਬਲ ਕਰ ਦਿਆਂਗੇ। 3 ਸਾਲ ਬੀਤ ਗਏ ਆ, 3 ਸਾਲ ਰਹਿ ਗਏ ਆ, ਜੇ ਉਹਨਾਂ ਨੇ ਡਬਲ ਕਰਨੀ ਸੀ ਜਿਹੜੇ ਅਰਥਸ਼ਾਸਤਰੀ ਦੱਸਦੇ ਆ ਉਹਨਾਂ ਦੇ ਮੁਤਾਬਕ ਜਿਹੜੀ ਐਕਚੁਅਲੀ ਜਿਹੜੀ ਇਨਕਮ ਸੀ ਕਿਸਾਨ ਦੀ ਉਹ 'ਚ 10% ਦਾ ਵਾਧਾ ਹੋਣਾ ਚਾਹੀਦਾ ਸੀ ਲੇਕਿਨ ਪਹਿਲੇ ਜਿਹੜੇ 3 ਸਾਲਾਂ ਦਾ ਅੰਕੜਾ ਉਹ ਦੱਸਦਾ ਉਹਦੇ 'ਚ ਸਿਰਫ 2.3% ਦਾ ਵਾਧਾ ਹੋਇਆ ਅਤੇ ਜੇਕਰ 15% ਦਾ ਜਿਹੜਾ ਅੱਗੇ ਦੁੱਗਣੀ ਕਰਨੀ ਅਗਲੇ 3 ਸਾਲਾਂ 'ਚ ਤਾਂ ਘੱਟੋ ਘੱਟ 15% ਦਾ ਵਾਧਾ ਹਰ ਸਾਲ ਹੋਣਾ ਚਾਹੀਦਾ ਇਹਦੇ ਲਈ ਇਨਫਰਾਸਟਰਕਚਰ ਵਿੱਚ ਇਨਵੈਸਟਮੈਂਟ ਕਰਨ ਦੇ ਲਈ ਚਾਹੇ ਉਹ ਬਾਗਬਾਨੀ ਹੈ ਚਾਹੇ ਪਸ਼ੂ ਪਾਲਣ ਹੈ ਜਾਂ ਖੇਤੀਬਾੜੀ ਡਾਇਰੈਕਟ ਹੈਗੀ ਹੈ 20 ਤੋਂ ਲੈ ਕੇ 25 ਲੱਖ ਕਰੋੜ ਰੁਪਈਏ ਦੀ ਇਨਵੈਸਟਮੈਂਟ ਚਾਹੀਦੀ ਹੈ ਔਰ ਇਸ ਬਜਟ ਦੇ ਵਿੱਚ ਉਹਦਾ ਕੋਈ ਜ਼ਿਕਰ ਨਹੀਂ। ਠੀਕ ਹੈ ਕਰ ਸਾਹਿਬ, ਡਾਕਟਰ ਜਗਵੰਤ ਸਿੰਘ ਜੀ, ਮੈਨੂੰ ਹੁਣ ਥੋੜ੍ਹਾ ਜਿਹਾ ਤੁਸੀਂ ਡਿਟੇਲ 'ਚ ਸਮਝਾਇਓ ਕਿ ਸਰਕਾਰ ਸੁਨੇਹਾ ਕਿਹੜਾ ਦੇਣਾ ਚਾਹੁੰਦੀ ਹੈ। ਸਰਕਾਰ ਇਹ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਅਸੀਂ ਐਂਟੀ ਰਿਚ ਪੋਲਿਟਿਕਸ ਆ ਸਾਡੀ, ਪ੍ਰੋ ਪੂਅਰ ਪੋਲਿਟਿਕਸ ਆ ਸਾਡੀ। ਮੈਂ ਇਸ ਤੋਂ ਪਹਿਲਾਂ ਇਹ ਗੱਲ ਕਹਾਂ ਕਿ ਜਿਹੜਾ ਇਹ ਬਜਟ ਹੈ ਇਸ ਤੋਂ ਪਹਿਲਾਂ ਜੋ ਇੰਟਰਿਮ ਬਜਟ ਪੇਸ਼ ਹੋਇਆ ਬਹੁਤੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਕਹਿਣੀਆਂ ਸੀ ਉਸ ਵਿੱਚ ਕਹਿ ਚੁੱਕੇ ਸੀ ਔਰ ਉਹਦਾ ਇੱਕ ਰੋਡ ਮੈਪ ਹੈ 2 ਸਾਲ ਪਹਿਲਾਂ ਤੈਅ ਕਰ ਲਿਆ ਸੀ ਜਦੋਂ ਕਿ ਰੂਲਿੰਗ ਪਾਰਟੀ ਨੇ ਬਜਟ ਪ੍ਰੈਜੈਂਟ ਕਰਨ ਦੀ ਡੇਟ ਚੇਂਜ ਕੀਤੀ ਸੀ ਕਿਉਂਕਿ ਇਲੈਕਸ਼ਨ ਦੇ ਐਂਗਲ ਤੋਂ ਉਹਨਾਂ ਨੂੰ ਸੂਟ ਕਰਦਾ ਸੀ ਕਿ ਜੇ 28 ਫਰਵਰੀ ਨੂੰ ਬਜਟ ਪੇਸ਼ ਹੁੰਦਾ ਤਾਂ ਫਿਰ ਉਸ ਮੌਕੇ ਜੋ ਕੋਡ ਆਫ ਕੰਡਕਟ ਲੱਗ ਜਾਂਦਾ ਤਾਂ ਕਈ ਜਿਹੜੀਆਂ ਰਿਊੜੀਆਂ ਬਣਨੀਆਂ ਹੁੰਦੀਆਂ ਹਰੇਕ ਵੀ ਪਾਰਟੀ ਨੇ ਜਿਹੜੀ ਰੂਲਿੰਗ ਹੋਵੇ ਉਹਨਾਂ ਲਈ ਮੁਸ਼ਕਲ ਹੋ ਜਾਣਾ ਸੀ ਤਾਂ ਉਸ ਬਜਟ ਦੇ ਵਿੱਚ ਇੰਟਰਿਮ ਬਜਟ ਵਿੱਚ ਤਕਰੀਬਨ ਸਾਰੇ ਸਾਲ ਦੇ ਖਰਚੇ ਦੂਜੇ ਦਾ ਐਸਟੀਮੇਟ ਹੋ ਚੁੱਕਾ ਸੀ ਕਹਿਣ ਨੂੰ ਇੰਟਰਿਮ ਬਜਟ ਸੀ ਪਰ ਵੱਡਾ ਹਿੱਸਾ ਉਹ 'ਚ ਪੇਸ਼ ਹੋ ਚੁੱਕਾ ਸੀ। ਉਸ ਤੋਂ ਜਿਹੜੀਆਂ ਚੀਜ਼ਾਂ ਕਹਿ ਲਓ ਕਿ ਨਾ ਪਸੰਦ ਹੋਣ ਵਾਲੀਆਂ ਚੀਜ਼ਾਂ ਨੇ ਉਹ ਉਹਨਾਂ ਨੇ ਇਸ ਲਈ ਰੱਖ ਲਈਆਂ ਜਿੱਦਾਂ ਹੁਣ ਉਹਨੇ ਟੈਕਸ ਵਧਾਉਣ ਦੀ ਗੱਲ ਕੀਤੀ ਆਪਣੇ ਐਕਸਾਈਜ਼ ਪੈਟਰੋਲ ਡੀਜ਼ਲ 'ਤੇ ਵਧਾਇਆ ਸੈਸ ਲਗਾਈ ਇਹ ਇੰਟਰਿਮ ਬਜਟ 'ਚ ਨਹੀਂ ਸੀ ਕੀਤੀਆਂ ਜਾ ਸਕਦੀਆਂ। ਉੱਦਾਂ ਦੇ ਜਿਹੜੇ ਰੈਵਨਿਊ ਜਨਰੇਟਿੰਗ ਕੁਛ ਮੈਜਰਸ ਹੈ ਉਹਨਾਂ ਨੇ ਇਸ ਵਿੱਚ ਅਨਾਊਂਸ ਕਰ ਦਿੱਤੇ ਅਦਰਵਾਈਜ਼ ਇਹ ਉਸਦੀ ਕੰਟੀਨਿਊਟੀ 'ਚ ਇੱਕ ਮੁੜ ਕੇ ਥੋੜ੍ਹਾ ਬਹੁਤਾ ਬੈਲੈਂਸ ਕਰਕੇ ਪ੍ਰੈਜੈਂਟ ਕੀਤਾ ਗਿਆ। ਹਾਂ ਇਸ ਵਿੱਚ ਜਿਹੜੀ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਪੋਲੀਟੀਕਲ ਪਾਰਟੀ ਦੇ ਸਟੇਟਮੈਂਟ ਨੂੰ ਇੱਕ ਬਜਟ ਸਪੀਚ ਫਿਰ ਦੁਆਰਾ ਰਿਪੀਟ ਕੀਤਾ ਜਾਂਦਾ ਕਿ 2022 ਤੱਕ ਅਸੀਂ ਇਹ ਕਰਾਂਗੇ, 2024 ਤੱਕ ਅਸੀਂ ਇਹ ਕਰਾਂਗੇ, 2030 ਤੱਕ ਅਸੀਂ ਇਹ ਕਰਾਂਗੇ। ਉਹਦਾ 1 ਸਾਲ ਦੇ ਬਜਟ ਦੇ ਨਾਲ ਉਸ ਮੌਕੇ ਤੱਕ ਬਹੁਤ ਲਿੰਕ ਨਹੀਂ ਬਣਦਾ ਜਦ ਤੱਕ ਉਹਦੇ 'ਤੇ ਕੋਈ ਐਗਜੈਕਟ ਬਜਟ ਪ੍ਰੋਵਿਜ਼ਨ ਨਾ ਹੋਏ। ਇਸ ਵਾਰ ਉਹਦੇ ਕਾਫੀ ਅਨਾਊਂਸਮੈਂਟ ਹੈ ਜਿਹਦੇ ਬਾਰੇ ਅਜੇ ਤੱਕ ਇਹ ਕਲੈਰਿਟੀ ਨਹੀਂ ਹੈ ਕਿ ਉਸ ਵਿੱਚ ਕੋਈ ਬਜਟ ਪ੍ਰੋਵਿਜ਼ਨ ਹੈ ਕਿ ਨਾ। ਜਦੋਂ ਬਜਟ ਪ੍ਰੋਵਿਜ਼ਨ ਨਹੀਂ ਹੈ ਇਹਦਾ ਮਤਲਬ ਸਿਰਫ ਉਹ ਉਸ ਕੇਸ ਵਿੱਚ ਸਟੇਟਮੈਂਟ। ਜੇ ਤੁਹਾਨੂੰ ਕਲੈਰਿਟੀ ਨਹੀਂ ਹੈਗੀ ਫਿਰ ਸਾਨੂੰ ਕਿਵੇਂ ਹੋਊਗੀ? ਹਾਂ ਇਹ ਹਜੇ ਤੱਕ ਇਸ ਗੱਲ 'ਤੇ ਮੈਂ ਕਹਿ ਸਕਦਾ ਵੀ ਕੁਛ ਕੁ ਚੀਜ਼ਾਂ ਦੇ ਉੱਤੇ ਜਦੋਂ ਅਸੀਂ ਕਹਿੰਦੇ 2024 ਤੱਕ ਸਾਡਾ ਇਹ ਟਾਰਗੇਟ ਹੈ, 2022 ਤੱਕ ਇਹ ਟਾਰਗੇਟ ਹੈ, ਉਹ ਸਟੇਟਮੈਂਟ ਆਫ ਇੰਟੈਂਸ਼ਨ ਕਹੀ ਜਾ ਸਕਦੀ ਹੈ। ਅਸੀਂ ਉਸ ਪਾਸੇ ਜਾਵਾਂਗੇ, ਠੀਕ ਹੈ, ਕਦੋਂ ਜਾਵਾਂਗੇ ਉਹ ਉਹਦੇ ਬਾਰੇ ਕਲੈਰਿਟੀ ਨਹੀਂ ਹੈ। ਕਦੋਂ ਜਾਵਾਂਗੇ? ਨਹੀਂ, ਕਿਵੇਂ ਜਾਵਾਂਗੇ ਉਹ ਵੀ ਨਹੀਂ, ਪਰ ਮੈਂ ਇਹ ਗੱਲ ਕਹਾਂਗਾ ਕਿ ਇਸ ਵਿੱਚ ਇੱਕ ਗੱਲ ਸਾਨੂੰ ਐਕਸੈਪਟ ਕਰਨੀ ਪੈਂਦੀ ਹੈ ਕਿ ਮੀਡੀਅਮ ਟਰਮ ਦੇ ਵਿੱਚ ਪਾਲਿਸੀਜ਼ ਕੀ ਹੈ ਉਹ ਬਾਰੇ ਦਿਸ਼ਾ ਨਿਰਦੇਸ਼ ਕਿਸ ਡਾਇਰੈਕਸ਼ਨ ਜਾਣਾ ਉਹ ਵਿੱਤ ਮੰਤਰੀ ਦੀ ਜ਼ਿੰਮੇਵਾਰੀ ਹੁੰਦੀ, ਉਸਨੂੰ ਦੇ ਦੇਵੇ। ਇਹ ਟੈਕਸ ਦੇ ਮਾਮਲੇ 'ਚ ਵੀ ਹੁੰਦਾ ਤਾਂ ਕਿ ਦੂਸਰਾ ਪਤਾ ਹੋਵੇ ਕਿ ਫਿਊਚਰ ਦੇ ਵਿੱਚੋਂ ਕੀ ਐਕਸਪੈਕਟ ਕਰ ਸਕਦੇ, ਪਰ ਐਕਸਪੈਕਟੇਸ਼ਨ ਮੀਟ ਹੋਣਗੀਆਂ ਨਹੀਂ ਹੋਣਗੀਆਂ ਇਹ ਬਾਅਦ ਦਾ ਮੌਕਾ ਦੱਸਦਾ, ਸਾਲ ਬਾਅਦ ਜਦੋਂ ਕਰਨਗੇ ਉਸ ਮੌਕੇ ਪਤਾ। ਡਾਕਟਰ ਗਰਗ, ਇੱਕ ਚੀਜ਼ ਮੈਨੂੰ ਤੁਸੀਂ ਤੁਹਾਡੇ ਤੋਂ ਮੈਂ ਜ਼ਰੂਰ ਸਮਝਣੀ ਚਾਹੂੰਗਾ, ਜਿਹੜਾ ਨਿਊ ਇੰਡੀਆ ਦਾ ਕਨਸੈਪਟ ਹੈਗਾ ਇਸ ਦੇ ਵਿੱਚ ਹੈਲਥ ਅਤੇ ਐਜੂਕੇਸ਼ਨ ਹੈ, ਉਹ ਕਿੱਥੇ ਜਾ ਕੇ ਖੜਦੇ? ਦੇਖੋ, ਜਿੱਥੋਂ ਤੱਕ ਹੈਲਥ ਅਤੇ ਐਜੂਕੇਸ਼ਨ ਦਾ ਸਵਾਲ ਹੈ, ਇੱਕ ਤਾਂ ਇਹਨਾਂ ਨੇ ਜਿਹੜੀ ਫੋਰਨ ਡਾਇਰੈਕਟ ਇਨਵੈਸਟਮੈਂਟ ਹੈ ਉਹਨਾਂ ਨੇ ਕਿਹਾ FDIC ਵਧਾ ਦੇਣੀ, ਐਜੂਕੇਸ਼ਨ ਬੀਮੇ ਦੇ ਵਿੱਚ ਵੀ 100% ਬੀਮੇ ਦੇ ਵਿੱਚ ਤਾਂ 100% ਹੀ ਕਹਿਤੀ, ਔਰ ਆਯੁਸ਼ਮਾਨ ਭਾਰਤ ਹੈ ਹੀ ਬੀਮਾ ਸਕੀਮ, ਬਿਲਕੁਲ ਸਿਹਤ ਦੇਣੀ ਹੋਈ ਮਿਲ ਰਿਹਾ। ਸੋ ਇੱਕ ਤਾਂ ਇਹਨਾਂ ਨੇ ਇਹ ਬਹੁਤ ਵੱਡੀ ਗੱਲ ਜਿਹੜੀ ਹੈ ਇਹ ਕਰਕੇ ਇਹ ਦੋਨੇ ਪਾਸੇ ਹੈ। ਦੂਜੀ ਇੱਕ ਨਿਊ ਐਜੂਕੇਸ਼ਨ ਪਾਲਿਸੀ ਦੀ ਗੱਲ ਸੀਤਾਰਮਨ ਜੀ ਨੇ ਵੀ ਕੀਤੀ, ਬਿਲਕੁਲ ਨੈਸ਼ਨਲ ਰਿਸਰਚ ਫਾਊਂਡੇਸ਼ਨ ਦੀ ਵੀ ਗੱਲ ਕੀਤੀ। ਹਾਂ, ਕਿ ਨੈਸ਼ਨਲ ਰਿਸਰਚ ਫਾਊਂਡੇਸ਼ਨ ਤਾਂ ਕਰ ਦੇਣਗੇ ਪਰ ਹਰ ਕਾਲਜ ਆਪਣੀ ਡਿਗਰੀ ਆਪੇ ਦੇ ਸਕਦਾ ਹੈ, ਪ੍ਰਾਈਵੇਟਾਈਜੇਸ਼ਨ ਨੂੰ ਵਧਾਉਣਾ ਹੈ ਅਤੇ ਜਿਹੜੇ ਸਰਕਾਰੀ ਅਦਾਰਿਆਂ ਦੇ ਵਿੱਚ ਜਗ੍ਹਾ ਪਈ ਆ ਹੋਰ ਪਈ ਆ, ਜਿਹੜਾ ਡਰਾਫਟ ਹੈ ਐਜੂਕੇਸ਼ਨ ਦਾ ਉਹ ਬਜਟ ਦੇ ਵਿੱਚ 4 ਪਹਿਰੇ ਨੇ ਉਹਦੇ, ਬਿਲਕੁਲ 4 ਗੱਲਾਂ 4 ਪੁਆਇੰਟ ਲੈ ਗਏ ਨੇ। ਉਹ ਹੈ ਵੀ ਪ੍ਰਾਈਵੇਟਾਂ ਨੂੰ ਆਪੇ ਜੋ ਜਿਹੋ ਜਿਹੀ ਮਰਜ਼ੀ ਡਿਗਰੀ ਦੇ ਦੇ, ਉਹ ਜਿਹੋ ਜਿਹੇ ਮਰਜ਼ੀ ਪੈਸੇ, ਸਰਕਾਰੀ ਪੈਸਾ ਕਿ ਪ੍ਰਾਈਵੇਟ ਨੂੰ ਨਹੀਂ ਮਿਲ ਸਕਦਾ ਸੀ,
ਹੁਣ ਸਰਕਾਰੀ ਪੈਸੇ ਦੀ ਬਿਲਕੁਲ ਖੁੱਲ੍ਹ ਕਰਤੀ, ਪਹਿਲਾਂ ਬਹੁਤ ਸਾਰੀਆਂ ਸ਼ਰਤਾਂ ਹੋਰ ਕਈ ਹੁੰਦੇ ਸੀ ਤਾਂ ਮਾੜਾ ਮੋਟਾ ਮਿਲਦਾ ਸੀ। ਸੋ ਇੱਕ ਤਾਂ ਐਜੂਕੇਸ਼ਨ 'ਚ ਇਹ ਹੈ। ਦੂਜਾ ਐਜੂਕੇਸ਼ਨ ਦੇ ਵਿੱਚ ਕੀ ਕਰਿਆ, ਐਜੂਕੇਸ਼ਨ ਦੇ ਵਿੱਚ ਜਿਹੜੀ ਸਾਡੀ ਥੱਲੇ ਬੇਸਿਕ ਇਨਰੋਲਮੈਂਟ ਦੀ ਗੱਲ ਸੀਗੀ ਕਿ ਸਾਡੇ ਸਰਕਾਰੀ ਸਕੂਲਾਂ 'ਚ ਹਰ ਬੱਚੇ ਨੂੰ ਸਰਕਾਰੀ ਸਕੂਲ ਦੀ ਗੱਲ ਹੋਵੇ, ਉਹ 'ਚ ਸਿੱਧਾ ਹੀ ਡਾਇਆ ਜਾਂਦਾ ਜਿਹੜਾ ਇੱਥੇ ਹੁਣ ਵੀ ਹੈ ਕਿ ਜੀ ਜੇ 50 ਬੱਚਿਆਂ ਤੋਂ ਘੱਟ ਨੇ ਤਾਂ ਸਕੂਲ, ਨੋ ਡਾਊਟ ਉਹ ਵਾਇਬਲ ਨਹੀਂ ਹੈਗੇ ਸਕੂਲ, ਪਰ ਉਹਦਾ ਅਲਟਰਨੇਟਿਵ ਕਿਤੇ ਡਿਫਾਈਨ ਨਹੀਂ ਕਰਿਆ ਵੀ ਅਸੀਂ ਕਿਵੇਂ ਕਰਾਂਗੇ। ਇਹ ਤਾਂ ਐਜੂਕੇਸ਼ਨ ਦੀ ਗੱਲ ਹੈ। ਹਾਇਰ ਐਜੂਕੇਸ਼ਨ ਪਹਿਲਾਂ ਵੀ ਉਹਦੇ 'ਚ ਪੈਸਾ ਨਹੀਂ ਲੱਗ ਰਿਹਾ, ਟੋਟਲ ਜਿਹੜਾ ਐਜੂਕੇਸ਼ਨ ਦਾ ਬਜਟ ਹੈ 93,000 ਕੁਛ ਕਰੋੜ ਦਾ, ਜਿਹੜਾ ਪਹਿਲਾਂ ਹੀ ਅਨਾਊਂਸ ਕਰਿਆ ਹੋਇਆ ਸੀ 96,600 ਸਮਥਿੰਗ ਕਰੋੜ ਦਾ, 27,00,000 ਕਰੋੜ ਦੇ ਬਜਟ 'ਚੋਂ 27,64,000 ਕਰੋੜ ਦਾ ਬਜਟ ਹੈ, ਟੋਟਲ 27,64,200 ਕਰੋੜ ਦਾ, ਉਹਦੇ ਵਿੱਚੋਂ 93,000 ਸਮਥਿੰਗ ਇਹਦਾ ਐਜੂਕੇਸ਼ਨ ਦਾ, ਇੱਦਾਂ ਹੀ 63,000 ਕਰੋੜ ਹੈ ਜਿਹੜਾ ਉਹ ਹੈਲਥ ਦਾ ਬਜਟ ਹੈ। ਪਰ ਹੈਲਥ ਦੇ ਬਜਟ ਦੇ ਵਿੱਚ ਸਾਰਾ ਜਿਹੜਾ ਜ਼ੋਰ ਹੈ ਆਯੁਸ਼ਮਾਨ ਭਾਰਤ ਦੇ ਉੱਤੇ ਹੈ, ਉਹਦੇ ਵਿੱਚ ਇੰਸ਼ੋਰੈਂਸ ਦੇ ਉੱਤੇ ਹੈ, ਉਹਦੇ ਵਿੱਚ ਇਸ ਗੱਲ ਦੀਆਂ ਜਿਹੜੀਆਂ ਸਾਡੀਆਂ ਬੇਸਿਕ ਇਸ਼ੂਜ਼ ਨੇ, ਜਿਵੇਂ ਏਡਸ ਦੇ ਉੱਤੇ ਪੈਸਾ ਘਟਾਇਆ ਪਹਿਲਾਂ ਨਾਲੋਂ, ਜਿਵੇਂ ਕਮਿਊਨੀਕੇਬਲ ਨੋਨ ਕਮਿਊਨੀਕੇਬਲ ਡਿਜ਼ੀਜ਼ ਅਸੀਂ ਕਹਿੰਦੇ ਹਾਂ ਇਹਨਾਂ ਨੂੰ, ਬਿਮਾਰੀਆਂ ਕੈਂਸਰ ਹੈ, ਡਾਇਬਿਟੀਜ਼ ਹੈ, ਬਲੱਡ ਪ੍ਰੈਸ਼ਰ ਹੈ, ਉਹਨਾਂ 'ਤੇ ਪੈਸਾ ਘਟਾਇਆ। ਅਤੇ ਆਯੁਸ਼ਮਾਨ ਭਾਰਤ ਦੀ ਮੈਂ ਇੱਕ ਲਾਈਨ 'ਚ ਗੱਲ ਕਰਨੀ ਚਾਹੁੰਦਾ, ਆਯੁਸ਼ਮਾਨ ਭਾਰਤ ਕੀ ਕਰੇਗਾ, 1,084 ਰੁਪਏ ਪ੍ਰੀਮੀਅਮ ਹੈ ਇੱਕ ਪਰਿਵਾਰ ਦਾ ਸਾਲ ਦਾ, ਅਤੇ 5G ਨੇ। ਸੋ ਜੇ 2,500 ਬੰਦੇ 'ਚੋਂ ਸਿਰਫ ਇੱਕ ਬੰਦਾ ਬਿਮਾਰ ਹੋਵੇ ਤਾਂ 5,00,000 ਰੁਪਇਆ ਬਣਦਾ ਪ੍ਰੀਮੀਅਮ ਦਾ। 2,500 ਜੇ ਇੱਕ ਬੰਦਾ ਬਿਮਾਰ ਹੋ ਕੇ ਹਸਪਤਾਲ ਦਾਖਲ ਹੋਊਗਾ ਤਾਂ ਉਹਨੂੰ 5,00,000 ਦਾ ਇਲਾਜ ਮਿਲ ਸਕਦਾ ਹੈ, ਕਿਉਂਕਿ ਕੰਪਨੀ ਪਰ ਤਾਂ ਦੇਣਾ ਨਹੀਂ, ਕੰਪਨੀ ਨੇ ਜਿੰਨਾ ਪ੍ਰੀਮੀਅਮ ਮਿਲੇ ਉਨਾ ਹੀ ਦੇ ਸਕਦੀ ਹੈ ਨਾ ਵੱਧ ਤੋਂ ਵੱਧ। ਸੋ ਇਸ ਕਰਕੇ 2,500 ਚੋਂ ਇੱਕ ਬੰਦਾ ਬਿਮਾਰ ਹੋਣਾ ਇਹ ਬਿਲਕੁਲ ਦੂਰ ਦੀ ਗੱਲ ਹੈ। ਪੰਜਾਬ ਦੇ ਵਿੱਚ 3% ਲੋਕ ਸਰਕਾਰੀ ਹਸਪਤਾਲਾਂ 'ਚ ਦਾਖਲ ਹੋ ਕੇ ਇਲਾਜ ਕਰਵਾਉਂਦੇ ਨੇ ਜੇ ਪ੍ਰਾਈਵੇਟ ਵਾਲੇ ਵੱਖਰੇ ਨੇ। ਸੋ ਇਹ ਸਕੀਮ ਨਾਲ ਵੀ ਲੋਕਾਂ ਦਾ ਪੈਸਾ ਵੀ ਜਾਏਗਾ ਅਤੇ ਲੋਕਾਂ ਨੂੰ ਪ੍ਰਾਈਵੇਟ ਕੋਲ ਜਾਣਾ ਪਏਗਾ। ਠੀਕ ਹੈ, ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਵਾਪਸ ਆ ਕੇ ਇਹ ਸਵਾਲ ਜ਼ਰੂਰ ਪੁੱਛਣਾ ਬਣਦਾ ਹੈਗਾ, ਕਿਸਾਨਾਂ ਲਈ ਵੱਖਰਾ ਬਜਟ ਨਹੀਂ ਉਹਦੀ ਜ਼ਰੂਰਤ ਹੈਗੀ, ਪਰ ਇਸ ਬਜਟ ਵਿੱਚ ਕਿਸਾਨਾਂ ਨੂੰ ਕੀ ਦਿੱਤਾ ਹੈਗਾ, ਖੇਤੀ ਦੀ ਗੱਲ ਕਰਨੀ ਬਣਦੀ ਹੈਗੀ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਾਂਗੇ, ਕਿਉਂਕਿ ਪੰਜਾਬ ਦੀ ਮਿੱਟੀ ਦੇ ਨਾਲ ਇਹ ਸਵਾਲ ਬਹੁਤ ਮਹੱਤਵਪੂਰਨ ਹੈ ਅਤੇ ਪੰਜਾਬ ਦੀ ਮਿੱਟੀ ਇਹ ਸਵਾਲ ਵਾਰ-ਵਾਰ ਪੁੱਛਦੀ ਹੈ ਕਿ ਕਿਸਾਨਾਂ ਦੇ ਲਈ ਸਰਕਾਰ ਕਰਦੀ ਕੀ ਪਈ ਹੈਗੀ ਹੈ, ਕਿਉਂਕਿ ਸੂਬਾ ਸਰਕਾਰ ਨੇ ਬਹੁਤ ਵਾਅਦੇ ਕੀਤੇ ਸੀ। ਸੂਬਾ ਸਰਕਾਰ ਤਾਂ ਅੱਜ ਕੱਲ੍ਹ ਉਹਨਾਂ ਦੇ ਨੁਮਾਇੰਦੇ ਡਿਬੇਟ ਵਿੱਚ ਆ ਨਹੀਂ ਰਹੇ, ਪਤਾ ਨਹੀਂ ਕਿੰਨੀ ਦੇਰ ਨਹੀਂ ਆਉਣਗੇ, ਹਜੇ ਉਹਨਾਂ ਨੇ ਫੈਸਲਾ ਨਹੀਂ ਕੀਤਾ ਗਾ। ਪਹਿਲਾਂ 1 ਮਹੀਨੇ ਡਿਬੇਟ 'ਚੋਂ ਆਊਟ ਰਹੇ ਆ, ਹੁਣ 1 ਮਹੀਨਾ ਹੋਰ ਰਹਿਣਗੇ, ਪਤਾ ਨਹੀਂ ਉਸ ਤੋਂ ਬਾਅਦ ਕਦੋਂ ਆਉਣਗੇ। ਬ੍ਰੇਕ ਤੋਂ ਵਾਪਸ ਆਵਾਂਗੇ, ਅਸੀਂ ਤਾਂ ਆ ਰਹੇ ਹਾਂ। ਆਪਣਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਮੋਦੀ ਦੇ ਨਿਊ ਇੰਡੀਆ ਵਾਲੇ ਬਜਟ ਦੇ ਦਾਅਵੇ 'ਚ ਕਿੰਨਾ ਦਮ ਹੈਗਾ। ਡਾਕਟਰ ਜਗਵੰਤ ਸਿੰਘ, ਇੱਕ ਤਾਂ ਮੈਂ ਤੁਹਾਨੂੰ ਇਹ ਪੁੱਛਿਆ ਸੀਗਾ ਪਹਿਲਾਂ ਸਵਾਲ ਵੀ ਸੁਨੇਹਾ ਕੀ ਹੈਗਾ, ਸੁਨੇਹਾ ਵੀ ਮੈਨੂੰ ਦੱਸ ਦਿਓ। ਇੱਕ ਜਿਹੜਾ ਕਿਸਾਨੀ ਹੈ, ਖਾਸ ਕਰਕੇ ਪੰਜਾਬ ਦੇ ਕਿਸਾਨ ਵਾਰ-ਵਾਰ ਸਵਾਲ ਇੱਕ ਪੁੱਛਦੇ ਪਏ ਹੈਗੇ, ਸਾਡੇ ਲਈ ਸਰਕਾਰਾਂ ਕੀ ਕਰ ਰਹੀਆਂ। ਇਹ ਕਹਿੰਦੇ ਕਿ ਅਸੀਂ ਆਮਦਨ ਦੁੱਗਣੀ ਵੱਲ, ਕਿਸਾਨਾਂ ਦੀ ਆਮਦਨ ਦੁੱਗਣੀ ਵੱਲ ਅਸੀਂ ਲਗਾਤਾਰ ਕਦਮ ਵਧਾ ਰਹੇ ਹਾਂ। MSP ਦੇ ਪਿੱਛੇ ਜ਼ਿਕਰ ਹੋਇਆ ਅਤੇ MSP ਤੋਂ ਵੀ ਹੁਣ ਬਹੁਤੀਆਂ ਕਿਸਾਨ ਜਥੇਬੰਦੀਆਂ ਨੂੰ ਨਕਾਰਤਾ, ਹਾਲਾਂਕਿ ਜਿਹੜੀਆਂ ਪ੍ਰੋ ਗੌਰਮੈਂਟ ਜਥੇਬੰਦੀਆਂ ਹੈਗੀਆਂ ਉਹਨਾਂ ਨੇ ਸਵੀਕਾਰਿਆ ਵੀ ਹੈਗਾ। ਡਾਕਟਰ ਜਗਵੰਤ ਸਿੰਘ, ਜੇ ਇਸ ਬਜਟ ਦੇ ਵਿੱਚ ਆਪਾਂ ਇੱਕ ਮੈਸੇਜ ਸਿੱਧਾ ਦੇਖੀਏ ਤਾਂ ਇਹ ਬੜੀ ਤੇਜ਼ੀ ਨਾਲ ਪ੍ਰਾਈਵੇਟਾਈਜੇਸ਼ਨ ਵੱਲ ਜਾਣ ਦਾ ਇੱਕ ਮੈਸੇਜ ਹੈ। ਨਿੱਜੀਕਰਨ ਦਾ ਸੁਨੇਹਾ ਉਹ ਹਾਇਰ ਐਜੂਕੇਸ਼ਨ ਦੇ ਵਿੱਚ ਵੀ ਆ, ਉਹ ਆਯੁਸ਼ਮਾਨ ਭਾਰਤ ਦੇ ਵਿੱਚ ਇਹਨਾਂ ਨੇ ਹੈਲਥ ਦੇ ਬਾਰੇ ਵੀ ਕੀਤਾ। ਹੁਣ ਰੇਲਵੇ ਅਤੇ ਬੈਂਕ ਅਤੇ ਦੂਜੇ ਜਿਹੜੇ ਪਬਲਿਕ ਸੈਕਟਰ ਅਦਾਰੇ ਆ ਉਹਨਾਂ ਦੇ 51% ਤੋਂ ਥੱਲੇ ਕਰਨ ਦੀ ਗੱਲ ਕੀਤੀ ਹੈ। ਰੇਲਵੇ ਦੇ ਜਿਹੜਾ ਸਭ ਤੋਂ ਵੱਡਾ ਪਬਲਿਕ ਸੈਕਟਰ ਦਾ ਅਦਾਰਾ ਆ ਉਹਦੇ ਵਿੱਚ ਵੀ ਉਹਨਾਂ ਨੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਦੀ ਗੱਲ ਕੀਤੀ ਹੈ। ਤਾਂ ਸਭ ਤੋਂ ਵੱਡਾ ਸੁਨੇਹਾ ਇਹ ਹੈ ਕਿ ਵੀ ਇਹ, ਕਿਉਂਕਿ ਇਸ ਨੂੰ ਨੋਰਮਲੀ ਅਰਥ ਸ਼ਾਸਤਰੀ ਕਹਿੰਦੇ ਆ ਕਿ ਇਹ ਇਕਨੋਮਿਕ ਰਿਫੋਰਮਸ ਨੇ। ਨਹੀਂ, ਜੇ ਮੈਂ ਇਹਨੂੰ ਹੋਰ ਸਵਾਲ ਕਰ ਲਵਾਂ, ਮੈਂ ਤਾਂ ਉਹਨਾਂ ਦੇ ਸਵਾਲ ਕਰਨੇ ਜਿਹੜੇ ਉੱਥੇ ਜ਼ਮੀਨ 'ਤੇ ਬੈਠੇ ਆ ਵਿਚਾਰੇ, ਉਹ ਇਹ ਸਵਾਲ ਕਰਦੇ ਆ ਵੀ ਸਰਕਾਰੀ ਅਦਾਰੇ ਵਿੱਚ ਜਾ ਰਹੇ ਹਨ ਦਾ ਮਤਲਬ ਹੈ ਸਰਕਾਰਾਂ ਕੋਲ ਖਜ਼ਾਨਾ ਹੈ ਨਹੀਂ ਗਾ। ਨਹੀਂ, ਮੈਂ ਉਸ ਵਿੱਚ ਗੱਲ ਕਹਾਂਗਾ ਕਿ ਜਿਹੜੇ ਤਾਂ ਕਿ ਜੋ ਕਿਸਾਨਾਂ ਦੇ ਮੁੱਦੇ ਨੇ ਨਾ ਉਹਨਾਂ 'ਤੇ ਤਾਂ ਜ਼ਿਆਦਾਤਰ ਲਿਪਸਮਤੀ ਹੈ। 2022 ਤੱਕ ਇਨਕਮ ਉਹਨੇ ਦੁੱਗਣੀ ਕੀਤੀ ਜਾ ਸਕੇਗੀ। ਇਸ ਤਰਫ ਕੋਈ ਵੀ ਕੰਕਰੀਟ ਸਟੈਪ ਨਾ ਕਿਸੇ ਨਾ ਕੇਂਦਰ ਸਰਕਾਰ ਵੱਲੋਂ ਨਾ ਸੂਬਾ ਸਰਕਾਰ ਵੱਲੋਂ ਇਸ ਤਰੀਕੇ ਦਾ ਕੋਈ ਵੀ ਕਦਮ ਨਹੀਂ ਚੁੱਕਿਆ ਜਾਂਦਾ। ਜਦੋਂ ਕਿਸੇ ਮੌਕੇ ਇਹਨਾਂ ਦੇ ਕੁਝ ਸਟੈਟਿਸਟਿਕ ਅਨੈਲਿਸਿਸ ਕਰੋ ਤਾਂ ਇਸ ਗੱਲ 'ਚ ਪਤਾ ਲੱਗਦਾ ਕਿ 1950 ਤੋਂ ਬਾਅਦ ਜਿਹੜੀ ਐਗਰੀਕਲਚਰ ਦੀ ਕੋਸਟ ਵਗੈਰਾ ਦੂਜੇ ਸਾਰੇ ਲਗਾ ਕੇ ਦੇਖੋ, ਜੋ ਇੰਪਲਾਈ ਹੈ ਉਹਦੀ ਤਨਖਾਹ ਲਗਾ ਕੇ ਦੇਖੋ, ਤਾਂ ਇਹ ਗੱਲ ਸਾਫ਼ ਆਉਂਦੀ ਹੈ ਕਿ ਜਿਹੜਾ ਹਿੰਦੁਸਤਾਨ ਦਾ ਕਿਸਾਨ ਹੈ ਉਹ ਰਿਸੀਵਿੰਗ ਐਂਡ 'ਤੇ ਆ, ਉਹਦੇ ਨਾਲ ਕੁਛ ਨਾ ਕੁਛ ਧੱਕਾ ਹੋ ਰਿਹਾ। ਔਰ ਹੁਣ ਉਸ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਕਹਿ ਲਓ ਕਿ ਅੰਡਰਗਰਾਊਂਡ ਵਾਟਰ ਦੇ ਰਿਸੋਰਸਿਸ ਦੀ, ਉਹਦੇ ਬਾਰੇ ਜੋ ਚਿੰਤਾ ਬਣਦੀ ਹੈ ਪੰਜਾਬ ਦੇ ਲਈ ਬਣਨੀ ਚਾਹੀਦੀ ਹੈ, ਉਹ ਨਾ ਤਾਂ ਪੰਜਾਬ ਦੀ ਸਰਕਾਰ ਕੋਲ ਨਜ਼ਰ ਆਉਂਦੀ, ਨਾ ਕੇਂਦਰ ਸਰਕਾਰ ਕੋਲ ਨਜ਼ਰ ਆਉਂਦੀ। ਉਹ ਸਾਡੇ ਲਈ ਬੜੀ ਮੰਦਭਾਗੀ ਹੈ ਅਤੇ ਕਿਸਾਨ ਉਸ ਤਰੀਕੇ ਨਾਲ ਕਹਿ ਲਓ ਕਿ ਉਹਨਾਂ ਲਈ ਇਸ ਵਿੱਚ ਨਿਰਾਸ਼ਾ ਬਣੀ ਰਹੇਗੀ। ਥੋੜ੍ਹੀ ਬਹੁਤੀ ਉਮੀਦ ਕਰਦੇ ਆ ਵੀ ਜਿਹੜਾ ਉਹਨਾਂ ਨੇ ਪਿੱਛੇ ਕੈਬਨਿਟ 'ਚ ਫੈਸਲਾ ਕੀਤਾ ਸੀ ਕਿ ਜਿਹੜੀ ਉਹਨਾਂ ਨੇ
एक क्वार्टर विच 6000 रुपए देने दी जिहड़ी साल दी गल कीती सी ओह थोड़ा वधाउण दी गल सारा एक्सपेंड कीता ठीक अज पंजाब सरकार ने इश्तिहार भी कढ़िया है पेपरां च आया है पुलर साहब कांग्रेस ये कह रही है कांग्रेस अगर डिबेट्स ता आ नहीं रहेगी वो कहंदे नवीं बोतल च पुरानी शराब है देखो कांग्रेस ने ਪੰਜਾਬ ਕਾਂਗਰਸ ਦੀ ਗੱਲ ਕਰਦੇ ਹੋ ਕਿ ਸੈਂਟਰ ਦੀ ਗੱਲ ਕਰਦੇ ਮੈਂ ਸਾਰੀ ਕਾਂਗਰਸ ਦੀ ਗੱਲ ਕਰ ਰਿਹਾ ਜੀ ਦੇਖੋ ਮੈਂ ਪੰਜਾਬ 'ਚ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਆਈ ਹੈ ਉਹ ਇਸ ਗੱਲ ਉੱਤੇ ਆਈ ਸੀ ਕਿ 90,000 ਕਰੋੜ ਰੁਪਇਆ ਕਿਸਾਨਾਂ ਦਾ ਜਿਹੜਾ ਅਸੀਂ ਆਉਂਦੇ ਮਾਫ਼ ਕਰਾਂਗੇ ਉਹ ਜਿਹ 'ਚੋਂ ਸਿਰਫ 4500 ਕਰੋੜ ਰੁਪਇਆ ਜਿਹੜਾ ਹੈ ਇਹਨਾਂ ਨੇ ਮਾਫ਼ ਕੀਤਾ ਔਰ ਉਹ ਵੀ ਅੱਧਾ ਅਧੂਰਾ ਕੀਤਾ ਲੋਕਾਂ ਦਾ ਹੋਇਆ ਨਹੀਂ ਕਾਂਗਰਸ ਦੇ ਜਿਹੜੇ ਬਜਟ ਆਉਂਦੇ ਸੀਗੇ ਇੱਕ ਬਜਟ ਆਇਆ ਉਸ ਤੋਂ ਬਾਅਦ ਵਿੱਚ ਅਗਲਾ ਬਜਟ ਕੁਛ ਹੋਰ ਹੁੰਦਾ ਸੀਗਾ ਲੇਕਿਨ ਜਿਹੜੇ ਸਾਡੇ ਬਜਟ ਆ ਰਹੇ ਨੇ ਮੈਂ 'ਚ ਇੱਕ ਮੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਜੋ ਬਜਟ ਸਾਡੇ ਅਰੁਣ ਜੇਤਲੀ ਜੀ ਤੋਂ ਸਟਾਰਟ ਹੋਏ ਸੀਗੇ ਇਹ ਉਸ ਤੋਂ ਅੱਗੇ ਤੋਂ ਅੱਗੇ ਉਹਦਾ ਇੱਕ ਨੈਕਸਟ ਸਟੈਪ ਨੇ ਇਹ ਸਟੈਪ ਵਾਈਜ਼ ਅੱਗੇ ਉਹਨੂੰ ਇੰਪਰੂਵ ਕੀਤਾ ਜਾ ਰਿਹਾ ਨਾ ਕਿ ਪੁੱਲਰ ਸਾਹਿਬ ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ ਕਿਸਾਨਾਂ ਦੀ ਗੱਲ ਕੀਤੀ ਹੈ ਨਾਲ ਤੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਕੀਤੀ ਹੈ ਜਦੋਂ ਤੁਹਾਡੀ ਸਰਕਾਰ ਇਸ ਤੋਂ ਪਹਿਲਾਂ ਬਣੀ ਸੀ 2014 ਦੇ ਵਿੱਚ ਤੁਸੀਂ ਬੜਾ ਉੱਚੀ ਉੱਚੀ ਰੋਲਾ ਪਾਇਆ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਕਿਸਾਨਾਂ ਦੀ ਆਮਦਨ ਦੁੱਗਣੀ ਕਰਦਾ ਤੁਸੀਂ 6ਵੇਂ ਸਾਲ 'ਚ ਆ ਗਏ ਤੁਸੀਂ ਕੀ ਕਰ ਲਿਆ ਦੇਖੋ ਅਸੀਂ ਉਹਦੇ ਵੱਲ ਜਾ ਹੀ ਰਹੇ ਹਾਂ ਕਿ ਅਸੀਂ ਕਿਸਾਨਾਂ ਜਿਹੜੀ ਆਮਦਨ ਹੈ ਇੱਕ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦੂਸਰਾ ਤੁਸੀਂ ਤਾਂ ਘੱਟੋ ਘੱਟ ਇਹ ਨਾ ਗੱਲਾਂ ਕਰੋ ਨਾ ਤੁਸੀਂ ਉਸ ਧਰਤੀ ਤੋਂ ਹੋ ਜਿੱਥੇ ਕਿਸਾਨੀ ਦੀ ਗੱਲ ਹੁੰਦੀ ਹੈ ਤੁਸੀਂ ਤਾਂ ਨਾ ਕਰੋ ਘੱਟੋ ਘੱਟ ਪਾਰਟੀ ਲਾਈਨ ਤੋਂ ਉੱਪਰ ਉੱਠ ਸਕਦੇ ਵੀ ਨਹੀਂ ਉੱਠ ਸਕਦੇ ਜਿਹੜੇ ਪਾਰਟੀ ਲਾਈਨ ਤੋਂ ਉੱਪਰ ਉੱਠ ਸਕਦੇ ਨਹੀਂ ਉੱਠ ਸਕਦੇ ਕਿਸਾਨ ਮਰਦਾ ਪਿਆ ਪੁੱਲਰ ਸਾਹਿਬ ਕਿਸਾਨ ਤਾਂ ਪੂਰੇ ਹਿੰਦੁਸਤਾਨ 'ਚ ਹੀ ਮਰ ਰਿਹਾ ਹਾਂ ਮਰਨ ਦੀ ਹੈ ਫਿਰ ਮਰਨ ਕਿਉਂ ਦਈਏ ਇਹ ਪੁਰਾਣੀ ਸਰਕਾਰਾਂ ਦੀ ਜਿਹੜੀ 55 ਸਾਲ ਜਿਹਨਾਂ ਰਾਜ ਕੀਤਾ ਉਹਨਾਂ ਦੀਆਂ ਪਾਲਿਸੀਆਂ ਨੇ ਮਾਰਿਆ ਹੋਇਆ ਉਹਨੂੰ ਸੁਧਰਨ ਨੂੰ ਟਾਈਮ ਤਾਂ ਲੱਗੂਗਾ ਹੀ ਟਾਈਮ ਲੱਗੂ ਹੁਣ ਇੱਕ ਮਲੇਰੀਏ ਨੂੰ ਤੁਸੀਂ ਕੈਂਸਰ ਲਾਤੀ ਉਹਨੂੰ ਕੈਂਸਰ ਦਾ ਇਲਾਜ ਕਰਨਾ ਟਾਈਮ ਲੱਗੇ ਫਿਰ ਤੁਸੀਂ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕਿਉਂ ਕਰਦੇ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ ਦੇਖੋ ਤੁਸੀਂ ਬਾਅਦ 'ਚ ਆ ਕੇ ਬਦਲ ਗਏ ਐਫੀਡੇਵਿਟ ਕੁਝ ਹੋਰ ਦਿੰਦੇ ਹੋ ਤੁਸੀਂ ਕੋਰਟਾਂ ਦੇ ਵਿੱਚ ਉਹ ਡਿਫਰੈਂਟ ਹੈ ਜਿਹੜਾ ਕਿਸਾਨਾਂ ਦੀ ਆਮਦਨ ਨਹੀਂ ਪੁੱਲਰ ਸਾਹਿਬ ਇਸ ਦਾ ਜਵਾਬ ਨਹੀਂ ਹੈਗਾ ਤੁਹਾਡੇ ਕੋਲ ਪੁੱਲਰ ਸਾਹਿਬ ਨਹੀਂ ਹੈਗਾ ਤੁਹਾਡੇ ਕੋਲ ਸਵਾਲ ਦਾ ਜਵਾਬ ਜਦੋਂ ਕਿਸਾਨਾਂ ਦਾ ਸਵਾਲ ਹੁੰਦਾ ਤੁਹਾਡਾ ਜਵਾਬ ਮੁੱਕ ਜਾਂਦੇ ਸਾਰਿਆਂ ਕੋਲੇ ਆਮਦਨ ਨਾਲ ਹੀ ਜੁੜਿਆ ਹੋਇਆ ਗੱਲ ਨਹੀਂ ਹੈਗੀ ਕਿਸਾਨਾਂ ਦੇ ਅੱਜ ਜਿਹੜਾ ਨਵੀਂ ਚੀਜ਼ 'ਚ ਲੈ ਕੇ ਆਉਂਦੀ ਹੈ 75,000 ਸਕਿੱਲ ਡਿਵੈਲਪਮੈਂਟ ਦੇ ਜਿਹੜੇ ਅਦਾਰੇ ਨੇ ਉਹ ਖੋਲ੍ਹੇ ਜਾ ਰਹੇ ਨੇ ਤੁਹਾਡੇ ਪੂਰੇ ਹਿੰਦੁਸਤਾਨ ਦੇ ਵਿੱਚ ਸਕਿੱਲ ਡਿਵੈਲਪਮੈਂਟ ਦੇ ਅਦਾਰਿਆਂ ਦੀ ਤੁਸੀਂ ਦਿੱਲੀ ਦੀ ਰਿਪੋਰਟ ਦੇਖੀ ਹੋਊਗੀ ਕਿੰਨੇ ਅਦਾਰਿਆਂ ਦਾ ਕੀ ਹਾਲ ਹੋਇਆ ਉੱਥੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਸਿਖਾਉਣ ਵਾਸਤੇ ਨਹੀਂ ਹਾਂਜੀ ਕਾਰੋਬਾਰ ਵਾਸਤੇ ਚਲੋ ਇੰਡਸਟਰੀ ਲਾਈ ਜਾ ਰਹੀ ਹੈ 75,000 ਇੰਡਸਟਰੀ ਆ ਰਹੀ ਹੈ ਜੇ ਮੈਂ ਪੋਲੀਟੀਕਲ ਡਿਬੇਟ ਕਰਾਂ ਨਾ ਸਾਰੀ ਫਿਰ ਤਾਂ ਕੁਝ ਨਿਕਲੂਗਾ ਹੀ ਨਹੀਂ ਅੱਜ ਨੀਲ ਗਰਗ ਸਾਹਿਬ ਕੁਝ ਨਿਕਲਦਾ ਦਿਖਾਈ ਦਿੱਤਾ ਕਿਸਾਨਾਂ ਦੇ ਲਈ ਦੇਖੋ ਪਤਾ ਕੀ ਕਿਸਾਨਾਂ ਦੀ ਗੱਲ ਛੇੜੀ ਸੀ ਪਹਿਲਾਂ ਮੈਂ ਪਹਿਲੇ ਵੀ ਆਖਿਆ ਸੀ ਹਾਂ ਇਹ ਘੋਸ਼ਣਾਵਾਂ ਦਾ ਬਜਟ ਹੈ ਘੋਸ਼ਣਾਵਾਂ ਦਾ ਬੈਕਅਪ ਉਸ ਦੇ ਨਾਲ ਜਿਹੜਾ ਪ੍ਰੋਵੀਜ਼ਨ ਦੇ ਨਾਲ ਨਹੀਂ ਹੈਗਾ ਇਹ ਇੰਟੈਂਸ਼ਨ ਸਟੇਟਮੈਂਟ ਹੋ ਸਕਦੀ ਹੈ ਉਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ ਲਾਈਕ ਜੇ ਸਵਾਮੀਨਾਥਨ ਦੀ ਰਿਪੋਰਟ ਦਾ ਤੁਸੀਂ ਜ਼ਿਕਰ ਕੀਤਾ ਓ ਪੀ ਧਨਕਰ ਜਿਹੜੇ ਹਰਿਆਣੇ ਦੇ ਵਿੱਚ ਮਿਨਿਸਟਰ ਨੇ ਠੀਕ ਹੈ ਨਾ ਉਹਨਾਂ ਨੇ 2000 ਉਦੋਂ ਕਿਸਾਨ ਮੋਰਚੇ ਦੇ ਪ੍ਰਧਾਨ ਸੀ ਉਹ ਪੂਰੇ ਹਿੰਦੁਸਤਾਨ ਦੇ ਵਿੱਚ ਚੱਕਰ ਲਗਾਇਆ ਸਾਰੇ ਕਿਸਾਨਾਂ ਨੂੰ ਆਖਿਆ ਕਿ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਪਰ ਜਦੋਂ ਸਰਕਾਰ 'ਚ ਸੁਪਰੀਮ ਕੋਰਟ 'ਚ ਐਫੀਡੈਵਿਟ ਦਿੱਤਾ ਅਸੀਂ ਲਾਗੂ ਨਹੀਂ ਕਰ ਸਕਦੇ ਸੀ 2 ਦੇ ਮੁਤਾਬਕ ਅਤੇ ਇਸੇ ਤਰ੍ਹਾਂ ਜਿਹੜੇ ਜਦੋਂ ਆਮਦਨ ਦੁੱਗਣੀ ਕਰਨ ਦੀ ਗੱਲ ਕਰਦੇ ਆ ਨਾ ਕੁਝ ਦਿਖਾਈ ਤਾਂ ਦੇਵੇ ਜੇ ਪਹਿਲੇ 3 ਸਾਲਾਂ ਦੇ ਵਿੱਚ ਸਿਰਫ 2.3% ਦੀ ਵਧੋਤਰੀ ਹੋਈ ਹੈ ਉਹਦੀ ਟੋਟਲ ਯਾਨੀ ਕਿ ਐਕਚੁਅਲ ਇਨਕਮ ਦੇ ਵਿੱਚ ਹੁਣ 15% ਕਿਵੇਂ ਹੋਵੇਗੀ ਅਗਲੇ 3 ਸਾਲ ਦੇ ਵਿੱਚ ਉਹਦੇ ਲਈ ਤਾਂ ਕੋਈ ਬਜਟ ਦੇ ਵਿੱਚ ਪ੍ਰੋਵੀਜ਼ਨ ਹੀ ਨਹੀਂ ਹੈਗੀ ਕੋਈ ਹੈ ਹੀ ਨਹੀਂ ਹੈ ਜਦੋਂ ਗੱਲ ਕਰਦੇ ਆਪਾਂ ਕਿਸਾਨ ਯਾਨੀ ਕਿ ਬੀਮਾ ਯੋਜਨਾ ਦੀ ਗੱਲ ਕਰਦੇ ਹਾਂ FDI ਉਹਦੇ ਵਿੱਚ ਹੀ 100% ਕਰ ਦਿੱਤੀ ਹੈਗੀ ਹੈ ਉਹ ਸਾਰੇ ਆਪਾਂ ਹਾਲ ਜਾਣਦੇ ਹੈਗੇ ਹਾਂ ਕੀ ਹਾਲ ਹੋਇਆ ਉਹਦਾ ਕਿਸਾਨ ਬੀਮਾ ਯੋਜਨਾ ਦਾ ਔਰ ਕਿਸਾਨ ਜਿਹੜਾ ਇੱਕ ਸਨਮਾਨ ਯੋਜਨਾ ਦੀ ਗੱਲ ਕਰਦੇ ਹਾਂ ਜਿਹੜੀ ਕਿ ਹੁਣ ਯਾਨੀ ਕਿ ਵਧਾ ਤੋਂ ਕੰਡੀਸ਼ਨ ਜਿਹੜੀ ਹਟਾ ਤੀ 5 ਏਕੜ ਵਾਲੀ ਅਤੇ ਉਹ 12 ਕਰੋੜ ਕਿਸਾਨਾਂ ਨੂੰ ਆਉਣਾ ਸੀ ਚੋਣਾਂ ਦੇ ਦਿਨਾਂ ਦੇ ਵਿੱਚ ਆਇਆ ਵੀ 3-4 ਕਰੋੜ ਨੂੰ ਆਇਆ ਕੁਛ ਨੂੰ ਵਾਪਸ ਚਲਾ ਗਿਆ ਉਹਦਾ ਕੀ ਫੇਟ ਹੈ ਕੀ ਬਣੇਗਾ ਕੀ ਨਹੀਂ ਬਣੇਗਾ ਕੁਛ ਨਹੀਂ ਪਤਾ ਹੈਗਾ ਸੋ ਮੇਰਾ ਕਹਿਣ ਦਾ ਮਤਲਬ ਹੈਗਾ ਕਿ ਇਕੱਲੀਆਂ ਗੱਲਾਂ ਨਾਲ ਢਿੱਡ ਨਹੀਂ ਭਰਦਾ ਅਤੇ ਜਿਹੜੀ ਤੁਸੀਂ GDP ਦੀ ਗੱਲਾਂ ਕਰਦੇ ਹੋ ਹੋਰ ਗੱਲਦੀਆਂ ਧਰਾਤਲ ਦੇ ਨਾਲ ਉਹਦਾ ਕੋਈ ਲਿੰਕ ਨਹੀਂ ਹੈਗਾ ਕੱਟੇ ਨੂੰ ਮੰਨ ਲੱਸੀ ਦਾ ਕੋਈ ਭਾਅ ਨਹੀਂ ਹੈਗਾ ਗਰਗ ਸਾਹਿਬ ਹਾਂਜੀ ਇੱਕ ਸਾਰੀਆਂ ਸਰਕਾਰਾਂ ਦੀ ਕੋਸ਼ਿਸ਼ ਹੈ ਜਦੋਂ ਵੋਟਾਂ ਵੀ ਹੁੰਦੀਆਂ ਉਦੋਂ ਵੀ ਉਹ ਆਪਦੇ ਆਪ ਨੂੰ ਗਰੀਬਾਂ ਦੇ ਨੇੜੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਹੁਣ ਵੀ ਇੱਕ ਚਰਚਾ ਛਿੜ ਗਈ ਇਸ ਬਜਟ ਤੋਂ ਬਾਅਦ ਕਿ ਅਮੀਰਾਂ 'ਤੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਵਿੱਚ ਹੈ ਸਰਕਾਰ ਉਹਨਾਂ ਦੇ ਜਿਵੇਂ 4% ਵਧਾਇਆ ਗਿਆ ਹੈਗਾ ਜਿਹੜਾ ਵਿਦੇਸ਼ੀ ਪੈਸਾ ਹੈਗਾ ਇਨਵੈਸਟਮੈਂਟ ਦੇ ਪਰਪਸ ਨਾਲ ਦੇਖਿਆ ਜਾਵੇ ਤਾਂ ਉਹ ਲਿਆਉਣ ਦੀ ਕੋਸ਼ਿਸ਼ ਵਿੱਚ ਹੈ ਅਤੇ ਗਰੀਬਾਂ ਦੇ ਨੇੜੇ ਹੋਣ ਦੀ ਕੋਸ਼ਿਸ਼ ਵਿੱਚ ਹੈ ਤੁਹਾਨੂੰ ਵੀ ਇਹੀ ਮੈਸੇਜ ਸਮਝ ਆਉਂਦਾ ਕੁਛ ਹੋਰ ਸਮਝ ਆਉਂਦਾ ਨਹੀਂ ਮੈਸੇਜ ਤਾਂ ਉਹਨਾਂ ਨੇ ਇਹੀ ਦੇਣ ਦੀ ਕੋਸ਼ਿਸ਼ ਕਰੀ ਆ ਪਰ ਇਹ ਸੱਚ ਨਹੀਂ ਹੈ ਸੱਚ ਇਹ ਨਹੀਂ ਗਾ ਹਾਂ ਮੈਂ ਦੱਸਦਾ ਕਿਵੇਂ ਜਿਹੜੀਆਂ ਕੰਪਨੀਆਂ ਪਹਿਲਾਂ ਕਾਰਪੋਰੇਟ ਨੂੰ 25% ਘਟਾ ਕੇ ਕਰਿਆ ਸੀ 30 ਤੋਂ ਉਹਨਾਂ ਦੀ ਗਿਣਤੀ ਵਧਾਈ ਹੁਣ 93% ਕੰਪਨੀਆਂ ਉਸ ਦਾਇਰੇ 'ਚ ਲੈ ਲਈਆਂ ਜਿਹਦੇ ਨਾਲ ਜਿਹੜੇ ਕਾਰਪੋਰੇਟ ਨੂੰ ਟੈਕਸ ਜਿਹੜਾ ਜਾਣਾ ਸੀ 30 ਤੋਂ 25 ਕਰੇ ਸੀ 25 ਦੇ ਦਾਇਰੇ 'ਚ ਹੋਰ ਜ਼ਿਆਦਾ ਆ ਗਈਆਂ ਇਹ ਠੀਕ ਹੈ ਸੈਸ ਵਧਾਇਆ ਉਹਦੇ ਇਨਕਮ ਦੇ ਉੱਤੇ ਉਹ ਵੱਖਰੀ ਗੱਲ ਹੈ ਦੂਜਾ ਪਾਰਟ ਮੈਂ ਇਹ ਕਹਿਣਾ ਵੀ ਜਿਹੜਾ ਕਹਿੰਦਾ ਗਰੀਬ ਦੇ ਨੇੜੇ ਆ ਗਰੀਬ ਦੇ ਨੇੜੇ ਅੱਜ
इस बजट के इस दे मुताबक 30% जिहड़ा अज पूरे रिकॉर्ड ने हिंदुस्तान के 30% किसान मजदूर इस करके करजाई हुंदा कि उन्होंने सरकारी हस्पताल इलाज मिल नहीं रहा, वो खर्चे हुंदे ने बीमारी के उत्ते। वो खर्चे घटाउण दा कोई सोर्स इस बजट च नहीं, बल्कि मैं ये कहांगा कि इस बजट के राही जिहड़ियां बीमारियां उन्होंने रूटीन च लगदियां ने उहदे उत्तों भी उस नूं प्राइवेट हस्पतालों वाल धक्कण की गल है, जिहदे विच उहदे खर्चे ज़्यादा होने ने ते उहदे ते करजा होर वध चढ़ना, नेशन का पैसा भी जाना करजा भी चढ़ना। इस तो अगे दूजी गल यह है कि न्यूट्रीशन, वो न्यूट्रीशन किवें होना, वो बीमारी किवें ठीक होनी है, जे उन्हें रुजगार मिलेगा, रुजगार हैल्थ के नाल जुड़िया हुआ, आर्टिकल 21 हिंदुस्तान का यही कहता है, लिविंग वेजेस नाल जुड़िया हुआ है, वो वास्ते मनरेगा वास्ते जिन्ना पैसा चाहिए सी, ये बजट कोई उस तरह का प्रोविजन नहीं कर गया, क्योंकि रूरल इंडेटडनैस, रूरल इकोनमी बिल्कुल थले गई पई है, पंजाब के 73% जोड़े परिवार ने वो 5000 तो घट के गुजारा करते हैं, इस सरकार ने सेंसस जारी करी है, वो सोशो इकोनॉमिक सेंसस शुरू भावें पहला हो गई थी, तो अगले जो 17% होर पा दिए तो 10000 तो घट वाले ने, उन्होंने जिमें कहते कट्टे मन दुद्ध का की देस, उन्होंने की लेना भी 45 लाख वाले कोई बेनीफिट देता, 45 लाख तो उन्होंने को सारा ही नहीं, वो तो 2 लाख 3 लाख 2.5 लाख वास्ते खुदकुशी कर रहे हैं, पंजाब का मेजोरिटी किसान है जिहड़ा वो 5-7-10 लाख वास्ते खुदकुशी कर रहा है, मजदूर है जिहड़ा 2 लाख 2.5 लाख 50000 वास्ते खुदकुशी कर रहा है, वो 45 लाख की गल तो सोच ही नहीं सकता, तो दिमाग च ही नहीं आ सकती कि जे पंजाब का सवाल मैं होर पूछना। हाँ जी, लोग पूछते, मैं तो उही सवाल करता, हाँ हाँ सवाल नहीं करते, जे विद्वान सवाल करते, ना ना कोई विद्वानी नहीं, मैं कर लोग ये सवाल करते पे है कि ਜਿਹੜੀ ਵੀ ਸਰਕਾਰ ਆਉਂਦੀ ਹੈ ਕੋਈ ਵੀ ਅਦੂ ਪਹਿਲਾਂ ਸਰਕਾਰ ਹਾਂਜੀ ਹਾਂਜੀ ਉਹ ਕਰਜ਼ਾ ਦੇਣ ਦੀ ਗੱਲ ਕਰਦੀ ਹੈ, ਆਮਦਨੀ ਕਿਵੇਂ ਹੋਊਗੀ, ਰੁਜ਼ਗਾਰ ਕਿਵੇਂ ਮਿਲੂਗਾ ਉਹਦੀ ਗੱਲ ਨਹੀਂ ਕਰਦੀ। ਇਹੀ ਹਾਂ ਐਗਜੈਕਟਲੀ, ਜਿੰਨੀਆਂ ਸਰਕਾਰਾਂ ਚਾਹੇ ਉਹ UPA ਦੀ ਸਰਕਾਰ ਸੀ ਚਾਹੇ NDA ਦੀ ਸਰਕਾਰ ਹੈ, ਇਹਨਾਂ ਦਾ ਏਮ ਕੀ ਹੈ, ਬਾਹਰੋਂ ਪੈਸਾ ਲਿਆਵਾਂਗੇ ਜੀ, ਤੁਸੀਂ ਜਦ ਬਾਹਰ ਇਹ ਗੱਲ ਅਸੀਂ ਕਰ ਕੀ ਰਹੇ ਹਾਂ, ਇਹਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ, ਸੀਰੀਅਸਲੀ ਦੇਖਣ ਨੂੰ ਭਾਵੇਂ ਅਰਥਸ਼ਾਸਤਰੀ ਮਾਹਰ ਬੈਠੇ ਨੇ ਵੀ ਜਦ ਤੁਸੀਂ ਇੱਕ ਮੱਝ ਪਾਲੀ ਜਾਓ ਉਹਦਾ ਦੁੱਧ ਕਹੋ ਅਸੀਂ ਵੇਚ ਕੇ ਗੁਜ਼ਾਰਾ ਕਰਾਂਗੇ, ਤੋ ਜਿੰਨਾ ਮੱਝ ਦਾ ਖਰਚਾ ਉਦੋਂ ਜ਼ਿਆਦਾ ਦੁੱਧ ਤੁਹਾਡੇ ਕੋਲ ਆ ਨਹੀਂ ਰਿਹਾ, ਨਾਲੇ ਦੁੱਧ ਪੀਣੋਗੇ ਅਤੇ ਨਾਲੇ ਤੁਹਾਡੇ ਖਰਚੇ, ਜਦੋਂ ਕਰਜ਼ੇ 'ਚ ਰਾਹਤ ਮਿਲਦੀ ਅਸੀਂ ਖੁਸ਼ਕ ਹੋ ਜਾਂਦੇ, ਮੈਨੂੰ ਇਹ ਚੀਜ਼ ਨਹੀਂ ਸਮਝ, ਮੈਂ ਇਸ 'ਤੇ ਕਰਜ਼ੇ 'ਤੇ ਰਾਹਤ ਦੀ ਖੁਸ਼ ਕਿਉਂ ਹੁੰਦੇ ਨੇ, ਕਿਉਂਕਿ ਕਰਜ਼ੇ ਦੇ ਕਾਰਨ ਉਸ ਨੂੰ ਇੱਕ ਤਾਂ ਮਨ 'ਤੇ ਬੋਝ ਹੈ, ਦੂਜੀ ਗੱਲ ਉਹਦੀ ਜ਼ਮੀਨ ਦੀ ਕੁਰਕੀ ਹੋਣ ਦਾ ਡਰ ਹੈ, ਰੋਜ਼ ਨੋਟਿਸ ਲੱਗਦੇ ਨੇ ਪਿੰਡਾਂ ਦੇ ਵਿੱਚ, ਕਿਉਂਕਿ ਬੈਂਕ ਵਾਲਿਆਂ ਨੂੰ ਤਾਂ ਕੋਈ ਪੁੱਛਦਾ ਨਹੀਂ, ਜਿਹੜੇ ਵੱਡੇ ਅਮਾਨੀ ਅਡਾਨੀ ਲੈਂਦੇ ਨੇ ਉਹਨਾਂ ਨੂੰ ਨਹੀਂ ਕੋਈ ਪੁੱਛਦਾ, ਮਲਿਆ ਵਰਗੇ ਭੱਜ ਜਾਂਦੇ ਨੇ, ਅਤੇ ਹੁਣ ਵੀ ਆ 70,000 ਕਰੋੜ ਰੁਪਇਆ ਬੈਂਕਾਂ ਨੂੰ ਜਿਹੜਾ ਦਿੱਤਾ ਉਹ NPA ਵਾਸਤੇ ਦਿੱਤਾ, ਸੋ ਇਸ ਕਰਕੇ ਜਿਹੜਾ ਕਰਜ਼ੇ 'ਤੇ ਖੁਸ਼ੀ ਜਿੰਨੀ ਕੁ, ਹਾਲਾਂਕਿ ਉਹਦੇ ਨਾਲ ਫਰਕ ਨਹੀਂ ਪੈਣਾ, ਖੁਸ਼ੀ ਇਸ ਕਰਕੇ ਹੁੰਦੀ ਵੀ ਚੱਲ ਯਾਰ ਜਿਹੜੀ ਮੌਤ ਆਉਣੀ ਸੀ, ਜਿਹੜੀ ਬੇਇੱਜ਼ਤੀ ਹੋਣੀ ਸੀ, ਜਿਹੜਾ ਕਿਸੇ ਬੱਚੇ ਦਾ ਵਿਆਹ ਨਹੀਂ ਹੋਣਾ ਸੀ, ਉਹ ਤਾਂ ਚਲੋ ਸ਼ਾਇਦ ਸਾਡੀ ਇੱਜ਼ਤ ਬਚ ਜਾਵੇ ਜੇ ਮਾਫ਼ ਹੋ ਜਾਵੇ ਕਰਜ਼ਾ, ਕਿਉਂਕਿ ਦਿਨ ਦੀ ਤਾਂ ਇਹ ਮਤਲਬ। ਚਲੋ ਇੱਕ ਹੋਰ ਛੋਟਾ ਜਿਹਾ ਵਕਫਾ ਲੈਣਾ, ਵਕਫੇ ਤੋਂ ਵਾਪਸ ਆਵਾਂਗੇ, ਕਰਜ਼ਾ ਜਦੋਂ ਕਰਜ਼ੇ ਦੀ ਗੱਲ ਸੁਣਦੇ ਅਸੀਂ ਕਰਜ਼ਾ ਲੈ ਕੇ ਖੁਸ਼ ਕਿਉਂ ਹੋ ਜਾਂਦੇ ਹਾਂ, ਕਿ ਸਵਾਲ ਇਹ ਵੀ ਹੈ ਕਰਜ਼ਾਈ ਅਸੀਂ ਹੋ ਰਹੇ ਹਾਂ ਲਗਾਤਾਰ, ਅਤੇ ਜਦੋਂ ਕਰਜ਼ੇ ਦੀਆਂ ਗੱਲਾਂ ਹੀ ਹੋਣ, ਰੁਜ਼ਗਾਰ ਦੀ ਗੱਲ ਨਾ ਹੋਵੇ, ਉਦਯੋਗ ਦੀ ਗੱਲ ਨਾ ਹੋਵੇ, ਤਾਂ ਫਿਰ ਸਵਾਲ ਉੱਠਣੇ ਲਾਜ਼ਮੀ ਹੈਗੇ, ਵਹੀ ਖਾਤਾ ਭਾਰਤ ਲਈ ਕਿੰਨਾ ਸਹੀ, ਅਸੀਂ ਅੱਗੇ ਜਾ ਰਹੇ ਹਾਂ ਜਾਂ ਪਿੱਛੇ ਜਾ ਰਹੇ ਹਾਂ ਪਤਾ ਨਹੀਂ, ਪਰ ਅਸੀਂ ਵਾਪਸ ਆ ਰਹੇ ਹਾਂ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਮੋਦੀ ਅਤੇ ਨਿਊ ਇੰਡੀਆ ਵਾਲੇ ਬਜਟ ਦੇ ਦਾਅਵੇ 'ਚ ਕਿੰਨਾ ਦਮ ਹੈਗਾ। ਡਾਕਟਰ ਜਗਵੰਤ ਸਿੰਘ, ਇੱਕ NPA ਦਾ ਜ਼ਿਕਰ ਕੀਤਾ ਡਾਕਟਰ ਗਰਗ ਨੇ, ਇਹਨਾਂ ਨੇ ਕਿਹਾ ਕਿ ਅਸੀਂ NPA ਦੇ ਵਿੱਚ ਜਿਹੜਾ ਅੱਗੇ ਨਾਲੋਂ ਕੋਸ਼ਿਸ਼ਾਂ ਕੀਤੀਆਂ ਹੈਗੀਆਂ, ਨਿਰਮਲ ਸੀਤਾਰਮਨ ਨੇ ਅੰਕੜੇ ਵੀ ਦਿੱਤੇ ਹੈਗੇ ਆ, ਮੋਦੀ ਸਾਹਿਬ ਕਹਿੰਦੇ ਆ ਕਿ ਨਿਊ ਇੰਡੀਆ ਇਹਦੇ ਵਿੱਚ ਭਾਰਤ ਦਾ ਭਵਿੱਖ ਦਿਖਦਾ ਪਿਆ ਹੈਗਾ। ਸਵਾਲ ਇਹ ਹੈਗਾ ਜਿਹੜੀ ਸਾਡੀ ਇੰਡਸਟਰੀ ਹੈਗੀ ਆ, ਉਸ ਇੰਡਸਟਰੀ ਨੂੰ ਮਜ਼ਬੂਤ ਕਰਨ ਦੇ ਲਈ ਇਸ ਬਜਟ ਵਿੱਚ ਤੁਹਾਨੂੰ ਕੁਛ ਨਜ਼ਰ ਆਉਂਦਾ? ਬੈਂਕਿੰਗ ਇੰਡਸਟਰੀ ਦੀ ਵੀ ਮੈਂ ਗੱਲ ਕਰ ਰਿਹਾ, ਅਤੇ ਜਿਹੜੇ ਹੋਰ ਛੋਟੇ ਦੁਕਾਨਦਾਰ ਆ ਮੈਂ ਉਹਨਾਂ ਦੀ ਵੀ ਗੱਲ ਕਰ ਰਿਹਾ, ਕਿਉਂਕਿ ਇਹਨਾਂ ਨੇ ਪੈਨਸ਼ਨ ਦਾ ਵੀ ਜ਼ਿਕਰ ਕੀਤਾ ਹੈ। ਨਹੀਂ ਦੇਖੋ, ਜਦੋਂ ਅਰਥ ਸ਼ਾਸਤਰ ਦੇ ਤੌਰ 'ਤੇ ਜਿਹੜੀ ਚੀਜ਼ਾਂ ਓਪਰੇਟ ਕਰਦੀਆਂ, ਜਿਹੜੇ ਫੈਕਟਰ ਓਪਰੇਟ ਕਰਦੇ ਆ, ਜਦੋਂ ਆਪਾਂ ਉਸ ਨਜ਼ਰੀਏ ਨਾਲ ਦੇਖਦੇ ਤਾਂ ਕੁਛ ਚੀਜ਼ਾਂ ਨੂੰ ਸਾਨੂੰ ਡਿਫਰੈਂਟਲੀ ਦੇਖਣ ਦੀ ਲੋੜ ਹੁੰਦੀ ਆ। ਇਹ ਗੱਲ ਠੀਕ ਹੈ ਕਿ ਜਿਹੜੇ NPA ਦਾ ਪਿਛਲੇ 2 ਸਾਲਾਂ ਵਿੱਚ ਬਹੁਤ ਜ਼ਿਆਦਾ ਉੱਪਰ ਚਲਾ ਗਿਆ ਸੀ ਕੰਮ, ਉਹ ਤਕਰੀਬਨ 1 ਲੱਖ ਤਕਰੀਬਨ NPA ਘਟੇ ਨੇ। ਉਹ ਬੈਂਕਿੰਗ ਦੇ ਲਈ ਇੱਕ ਅੱਛੀ ਖਬਰ ਹੈ ਵੀ ਚਲੋ ਉਹਨਾਂ ਨੇ NPA ਮੈਨੇਜ ਕਰ ਲਿਆ ਕੁਛ, ਉਹਦੇ 'ਚ ਜੋ ਬੈਂਕਿੰਗ ਕੋਡ ਅਤੇ ਆਪਣੇ ਇਨਸੋਲਵੈਂਸੀ ਕੋਡ ਵਗੈਰਾ ਦੇ ਥਰੂ ਵੀ ਕੁਛ ਚੀਜ਼ਾਂ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜੀ ਕਿ ਹਿੰਦੁਸਤਾਨ ਦੀ ਸਰਕਾਰ UPA ਦੇ ਟਾਈਮ ਤੋਂ ਚੱਲਿਆ ਰਹੇ ਸੀ ਕਿ ਅਸੀਂ ਬਣਾਉਣੇ ਆ, ਬਣਦੇ ਬਣਦੇ ਟਾਈਮ ਲੱਗ ਗਿਆ, ਉਹਦਾ ਕੁਛ ਫਾਇਦਾ ਹੋਇਆ। ਜਿਹੜੇ ਪਬਲਿਕ ਸੈਕਟਰ ਬੈਂਕ ਆ ਉਹਨਾਂ ਦਾ ਕਿਉਂਕਿ NPA ਦੇ ਵਿੱਚ ਬਹੁਤ ਵੱਡਾ ਹਿੱਸਾ ਆ, ਉਹਦੇ ਕਰਕੇ ਉਹਨਾਂ ਦੇ ਇੱਕ ਮੈਂ ਟੈਕਨੀਕਲ ਟਰਮ ਯੂਜ਼ ਕਰ ਰਿਹਾ ਕੈਪੀਟਲ ਐਡੂਕੇਸੀ ਰੇਸ਼ੋ ਹੁੰਦਾ, ਜਿਹੜਾ ਕਿ ਇੰਟਰਨੈਸ਼ਨਲ ਲੈਵਲ 'ਤੇ ਵੀ ਉਹਨਾਂ ਬੈਂਕਾਂ ਦੀ ਸਾਖ ਦੇ ਲਈ ਬੜਾ ਜ਼ਰੂਰੀ ਹੁੰਦਾ, ਉਸ ਕਰਕੇ ਉਹਨਾਂ ਨੇ 70,000 ਕਰੋੜ ਰੁਪਏ ਦੇਣ ਦੀ ਗੱਲ ਕੀਤੀ। ਉਹ ਕਰਨਾ ਜ਼ਰੂਰੀ ਵੀ ਹੈ ਤਾਂ ਕਿ ਉਹ ਜਿਹੜੇ ਪਬਲਿਕ ਸੈਕਟਰ ਬੈਂਕ ਉਸ ਨੂੰ ਚੱਲ ਸਕਣ, ਪਰ ਜੇ ਉਹ ਰੇਸ਼ੋ ਠੀਕ ਕਰਨ ਤੋਂ ਬਾਅਦ ਮੁੜ ਕੇ ਫਿਰ ਉਸ ਤਰੀਕੇ ਦੇ ਲੋਨ ਦਿੱਤੇ ਜਾਣ ਜਿਹਨਾਂ ਦਾ ਮੁੜ ਕੇ ਫਿਰ NPA ਹੋਵੇ, ਤਾਂ ਫਿਰ ਉਹ ਪੈਸੇ ਦੀ ਖਰਾਬੀ ਹੈ। ਫਿਰ ਦਿਮਾਗ 'ਚ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਇੰਡਸਟਰੀ ਵਿੱਚ ਇੰਨਾ NPA ਰਾਈਟ ਆਫ ਹੋ ਸਕਦਾ, ਤਾਂ ਐਗਰੀਕਲਚਰ ਦੇ ਲੋਨ ਕਿਉਂ ਨਹੀਂ ਹੋ ਸਕਦੇ।
जे असीं किसी भी मौके कंपैरिजन करके देखांगे हर साल के एन पी ए किसानों के करजे नालों कितने ज़्यादा माफ़ होंगे जिहड़ा इंडस्ट्रीज का करजा होंगे और वो बड़े इंडस्ट्रीज भी होंगे कई बार बड़े एन पी ए जितों मेरा सवाल ये सी डॉक्टर जगवंत सिंह जिते तुसीं आ गए हो एन पी ए का जिक्र कर रहे हैं फार्मर का जिक्र नहीं कर रहे हाँ ये लगातार हो रहा है कि जो एग्रीकल्चर लोन किसानों के कर्ज की गल नहीं हो रही जो कर्जा माफ़ करने की गल की जाती है इस कई बार हैतोवा मचाई जाती है भी कर्जा माफ़ क्यों किया जाए तो एन पी ए भी तो कर्जा माफ़ ही है कि जो बैड लोन हो गया जिन्होंने राइट ऑफ कर दो और राइट ऑफ करके लोन माफ़ी है वो कई बार जो इंडस्ट्रियलिस्ट है बिजनेसमैन है उन्हें अपने कई तरीके तो कारपोरेट घराने उन्होंने गल हो रही है जब वे कारोबारी उन्होंने कारोबारी बड़े जो इंडस्ट्रियलिस्ट है उन्होंने भी यही होंगे क्योंकि उन्होंने कंपनी फ्लोट की होंगी है कंपनी की एक सैपरेट एंटिटी मनी जाती है जो फेल भी हो जाए तो उन्होंने परसनल एसेट कोई बहुत इनवॉल्वमेंट नहीं होंगी इस करके कंपनी को वाइंड अप करके निकल जाता जी सर मेरी बैंकरप्सी डिक्लेयर कर दो हूँ अनिल अंबानी भी कुछ कंपनियों के बारे उन्होंने ये गल है कि भाई असं बैंकरप्सी डिक्लेयर करने तैयार है पर ना तो घर बिकना ना वो बाकी कुछ चीज़ें बिकनियाँ वो कंपनी बंद हो जानी है जो इन्वेस्टर जो पब्लिक के उन्होंने पैसा डुबेगा जिन्होंने उन्होंने बैंकों ने कर्जा दिता वो डुबेगा रिकवरी उसकी हो नहीं सकेगी उस तरीके का सीन जो बनता बार बार तो फिर उत्थे एक सवाल जरूर आता दिमाग के किसानी जी इन्नी देर तो सफ़र कर रही है ये बारे सरकार क्यों हल नहीं कढ़ दियाँ क्यों कर नहीं पा रही ये उत्ते जरूर सवाल उठते हैं किसान को फंड नहीं मिलता ਕਿਸਾਨਾਂ ਦੇ ਕੋਲ ਉਸ ਇਲੈਕਸ਼ਨ ਦਾ ਫੰਡ ਨਾ ਮਿਲਦਾ ਹੋਵੇ ਉਸ ਤਰੀਕੇ ਦੀ ਪੁਲਰ ਸਾਹਿਬ ਤੁਸੀਂ ਵੀ ਇਹੀ ਸਮਝਦੇ ਹੋ ਕਿਸਾਨ ਸਿਰਫ ਵੋਟ ਬੈਂਕ ਹੈ ਨਹੀਂ ਨਹੀਂ ਬਿਲਕੁਲ ਇਹੋ ਜਿਹਾ ਨਹੀਂ ਜਿਹੜੀ ਅਨਿਲ ਅੰਬਾਨੀ ਦੀ ਉਹਨੇ ਗੱਲ ਹੋਈ ਹੈ ਉਹਨੂੰ 500 ਕਰੋੜ ਰੁਪਇਆ ਦੇਣਾ ਪਿਆ ਹੈ ਆਪਣੇ ਮੁਕੇਸ਼ ਅੰਬਾਨੀ ਤੋਂ ਲੈ ਕੇ ਇਹ ਨਹੀਂ ਕਿ ਉਹ ਪਹਿਲੇ ਵਾਲੇ ਕੰਮ ਚਲੇ ਗਏ ਪਰ ਜਿਹੜਾ ਪਹਿਲਾਂ ਚੱਲਦਾ ਸੀਗਾ ਕੰਮ ਅੱਜ ਤੋਂ 6-7 ਸਾਲ ਪਹਿਲਾਂ ਉਹ ਖਤਮ ਹੋ ਚੁੱਕਿਆ ਹੁਣ ਰਿਕਵਰੀ ਹੋਣੀ ਸ਼ੁਰੂ ਹੋ ਗਈ ਹੈ ਚਾਹੇ ਮਾਲੀਆ ਹੈ ਚਾਹੇ ਦੂਸਰੇ ਲੋਕ ਸੀਗੇ ਉਹਨਾਂ ਦੇ ਪ੍ਰੋਪਰਟੀ ਸੇਲ ਹੋਣੀਆਂ ਸ਼ੁਰੂ ਹੋ ਗਈਆਂ 9,000 ਕਰੋੜ ਰੁਪਇਆ ਰਿਕਵਰ ਹੋਇਆ ਔਰ ਮਾਲੀਆ ਦੀ ਜਿਹੜੀ ਇੱਥੇ ਪ੍ਰੋਪਰਟੀ ਸੀ ਉਹਨਾਂ ਦੀ ਕੁਰਕੀ ਕੀਤੀ ਗਈ ਹੈ ਉੱਥੋਂ ਆਕਸ਼ਨ ਕਰਕੇ ਰਿਕਵਰੀ ਕੀਤੀ ਜਾ ਰਹੀ ਹੈ ਉਹ ਪਹਿਲਾਂ ਵਾਲੀ ਜਿਹੜੀ ਮੌਜਾਂ ਸੀ ਉਹ ਖਤਮ ਨੇ ਜਿਹੜਾ ਹੁਣ ਚੱਲ ਰਿਹਾ ਹੈ ਇੱਕ ਚੀਜ਼ ਹੋਰ ਜਿਹੜੀ ਕੀਤੀ ਹੈ ਇੰਡਸਟਰੀਸ ਵਾਸਤੇ ਕਿ 5 ਸਾਲ ਤੱਕ ਜਿਹੜਾ ਬੈਨੀਫਿਟ ਹੈਗਾ ਕੋਈ ਵੀ ਸਬਸਿਡੀ ਹੈਗੀ ਹੈ ਉਹ ਲਾਗੂ ਕੀਤੀ ਜਾਊਗੀ ਜਿਹੜੀਆਂ ਇੰਡਸਟਰੀ 40-40 ਸਾਲ ਦੀਆਂ ਹੋ ਗਈਆਂ ਉਹਨਾਂ ਦੀ ਗਰੋਥ ਹੋ ਚੁੱਕੀ ਹੈ ਉਹ ਆਪਣੇ ਪੈਰਾਂ ਤੋਂ ਖੜੇ ਹੋਣਾ ਚਾਹੀਦਾ ਉਹਨਾਂ ਨੂੰ ਫਰਦਰ ਬੈਨੀਫਿਟ ਨਹੀਂ ਦਿੱਤੇ ਜਾਣਗੇ ਠੀਕ ਡਟਕਰ ਤੁਸੀਂ ਬਜਟ ਪੂਰਾ ਸੁਣਿਆ ਸਾਰਾ ਸੁਣਿਆ ਉਹਦੇ ਵਿੱਚ ਮੋਟਾ ਦੇਖਿਆ ਹਾਂ ਚਲੋ ਜਿੰਨਾ ਵੀ ਤੁਸੀਂ ਦੇਖਿਆ ਹੈਗਾ ਮੈਂ ਸਾਰੇ ਪੁਆਇੰਟ ਦੇਖੇ ਨੇ ਹਾਂ ਪੁਆਇੰਟ ਦੇਖੇ ਯੂਥ ਦੀ ਤੇ ਇੱਕ ਸਪੋਰਟਸ ਦੀ ਉਹਦਾ ਕਿੰਨਾ ਜ਼ਿਕਰ ਹੋ ਰਿਹਾ ਦੇਖੋ ਜਿੱਥੋਂ ਤੱਕ ਸਵਾਲ ਹੈ ਵੀ ਉਹ ਹੀ ਸਟਾਰਟਅਪ ਇੰਡੀਆ ਸਕਿੱਲ ਇੰਡੀਆ ਦੀ ਗੱਲ ਹੀ ਚੱਲ ਰਹੀ ਹੈ ਨਾ ਯੂਥ ਦੇ ਉੱਤੇ ਨਾ ਸਪੋਰਟਸ ਦੇ ਉੱਤੇ ਜਿਸ ਤਰੀਕੇ ਨਾਲ ਅਸੀਂ ਐਡਵਾਂਸ ਕਰਨਾ ਹੈ ਬੇਸਿਕਲੀ ਐਡਵਾਂਸ ਕਰਨ ਦੀ ਮੈਂ ਜਿਹੜੀ ਇਸ ਨੂੰ ਦੂਜੇ ਐਂਗਲ ਤੋਂ ਲੈਣਾ ਗੱਲ ਨੂੰ ਕਿ ਯੂਥ ਦੀ ਡਿਵੈਲਪਮੈਂਟ ਕਿਵੇਂ ਹੋਣੀ ਹੈ ਕੱਲੀ ਸਪੋਰਟਸ ਨਾਲ ਨਹੀਂ ਹੋਣੀ ਸਪੋਰਟਸ ਇੱਕ ਪਾਰਟ ਹੈ ਉਹਦਾ ਐਜੂਕੇਸ਼ਨ ਦੂਜਾ ਪਾਰਟ ਹੈ ਹੈਲਥ ਤੀਜਾ ਪਾਰਟ ਹੈ ਨਾ ਤਾਂ ਉਹਦੇ 'ਚ ਹੈਲਥ ਦੀ ਗੱਲ ਹੈ ਯੂਥ ਦੀ ਵੀ ਯੂਥ ਦੀ ਹੈਲਥ ਜਿਹੜੀ ਹੈ ਨਸ਼ਾ ਨਾਲ ਹੋਰ ਨਾਲ ਪੂਰੇ ਹਿੰਦੁਸਤਾਨ 'ਚ ਹੋ ਰਹੀ ਹੈ ਐਕਸੀਡੈਂਟਾਂ ਨਾਲ ਮੌਤਾਂ ਹੋ ਰਹੀਆਂ ਨੇ ਪਾਗਲ ਹੋ ਰਹੇ ਨੇ ਨੌਜਵਾਨ ਕਿਉਂਕਿ ਰੁਜ਼ਗਾਰ ਨਹੀਂ ਮਿਲਦਾ ਔਖੇ ਹੋ ਰਹੇ ਨੇ ਬਾਹਰ ਨੂੰ ਭੱਜ ਰਹੇ ਨੇ ਸੋ ਯੂਥ ਦੀਆਂ ਜਿਹੜੀਆਂ ਸਾਈਕੋਲੋਜੀਕਲ ਪ੍ਰੋਬਲਮਸ ਨੇ ਜਿਹੜੀਆਂ ਫਿਜ਼ੀਕਲ ਪ੍ਰੋਬਲਮਸ ਨੇ ਜਿਹੜੀਆਂ ਕਲਚਰਲ ਪ੍ਰੋਬਲਮਸ ਨੇ ਜਿਹੜੀਆਂ ਇਕਨੋਮਿਕ ਪ੍ਰੋਬਲਮਸ ਨੇ ਅਨਇੰਪਲਾਈਮੈਂਟ ਦੀਆਂ ਨੇ ਉਹ ਐਡਰੈਸ ਨਹੀਂ ਹੋਈਆਂ ਬਜਟ ਦੇ ਵਿੱਚ ਉਹਨਾਂ ਨੂੰ ਐਡਰੈਸ ਹੋਣਾ ਚਾਹੀਦਾ ਸੀ ਉਹ ਗਾਹਾਂ ਕੀ ਹੈ ਯੂਥ ਯੂਥ ਕਿੱਥੋਂ ਆ ਰਿਹਾ ਜ਼ਿਆਦਾ ਯੂਥ ਆ ਰਿਹਾ ਕਿਸਾਨੀ 'ਚੋਂ ਮਜ਼ਦੂਰਾਂ 'ਚੋਂ ਹੁਣ ਕਿਸਾਨੀ ਅਤੇ ਮਜ਼ਦੂਰਾਂ ਨੂੰ ਇੱਕ ਪਾਸੇ ਤੋਂ 6,000 ਰੁਪਈਆ ਕਹਿਤਾ ਉਹ ਤੁਹਾਡੇ ਖਾਤੇ ਪਾ ਦਾਂਗੇ ਦੂਜੇ ਪਾਸੇ ਡੀਜ਼ਲ ਦੇ ਉੱਤੇ 1 ਰੁਪਈਆ ਪ੍ਰਤੀ ਲੀਟਰ ਤਾਂ ਵੈਸੇ ਵਧਾ ਤਾ ਅਤੇ 1% ਡਿਊਟੀ ਐਕਸਾਈਜ਼ ਡਿਊਟੀ ਵਧਾ ਤੀ ਉਹ ਉਹਨੂੰ ਜ਼ਿਆਦਾ ਤਾਂ ਉਹ ਤੋਂ ਖਿੱਚ ਲੈਣਾ ਜਦ ਤੁਸੀਂ ਜ਼ਿਆਦਾ ਪੈਸੇ ਟੈਕਸ ਲਾ ਕੇ ਖਿੱਚ ਲੈਣੇ ਨੇ ਅਤੇ ਦੂਜੇ ਪਾਸੇ ਕਹਿਣਾ ਦੇਤਾ ਇਹ ਉਹੀ ਜਿਹੀ ਗੱਲ ਹੈ ਮੈਂ ਡਾਕਟਰੀ ਤੌਰ 'ਤੇ ਕਹਾਂ ਵੀ ਇੱਕ ਪਾਸੇ ਟੱਟੀਆਂ ਲਾਉਣ ਦੀ ਦਵਾਈ ਦੇ ਦਿਉ ਅਤੇ ਦੂਜੇ ਪਾਸੇ ਹਟਾਉਣ ਦੀ ਦਵਾਈ ਦੇ ਦਿਉ ਦੋਨੇ ਪਾਸੇ ਤੁਹਾਡੇ ਹੱਥ ਤੁਹਾਡੇ ਹੱਥ 'ਚ ਆਉਂਦੀ ਹੈ ਸੋ ਇਹੀ ਜਿਹੀ ਗੱਲ ਇਹ ਕਰੀ ਜਾ ਰਹੀ ਹੈ ਇਹਨੂੰ ਸਾਨੂੰ ਸੀਰੀਅਸਲੀ ਦੇਖਣ ਦੀ ਲੋੜ ਹੈ ਜਿੰਨੀਆਂ ਈਵਨ ਅਜੀਤ 'ਚ ਤਾਂ ਸਾਰੀਆਂ ਛੱਪ ਵੀ ਚੁੱਕੀਆਂ ਇੱਕ ਕਿਸਮ ਦੀਆਂ ਆ ਚੁੱਕੀਆਂ ਮੀਡੀਆ ਦੇ ਵਿੱਚ ਆ ਚੁੱਕੀਆਂ ਵੀ ਇੰਨੀਆਂ ਪ੍ਰਪੋਜ਼ਲ ਨੇ ਜਿਹੜੀਆਂ ਉਹ ਜਿਹੜਾ ਹੁਣ ਬਜਟ ਪੇਸ਼ ਹੋਇਆ ਇਹ ਪੋਲੀਟੀਕਲ ਜਿਵੇਂ ਇਹਨਾਂ ਨੇ ਕਿਹਾ ਹੈ ਇੰਟੈਂਸ਼ਨਸ ਦੀ ਗੱਲ ਤਾਂ ਕਹੀ ਜਾ ਸਕਦੀ ਹੈ ਕਿਤੇ ਕੋਈ ਰੋਡ ਮੈਪ ਨਹੀਂ ਕਿਤੇ ਕੋਈ ਇਹ ਨਹੀਂ ਵੀ ਕਿਵੇਂ ਕਰਾਂਗੇ ਕੀ ਕਰਾਂਗੇ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਪੈਸੇ ਦੀ ਕਿੰਨੀ ਪੈਸੇ ਦੀ ਪ੍ਰੋਵੀਜ਼ਨ ਹੈ ਜੇ ਯੂਨੀਵਰਸਿਟੀਆਂ ਨੂੰ ਦੇਣਾ ਹੈ ਜੇ ਤੁਸੀਂ ਆਮਦਨ ਦੇ ਖਰਚੇ ਦੇ ਕੋਈ ਅੰਕੜੇ ਨਹੀਂ ਹੈ ਹਾਂ ਜੇ ਤੁਸੀਂ ਰਿਸਰਚ ਦੀ ਗੱਲ ਕਰਦੇ ਹੋ ਤੁਸੀਂ ਕਿੰਨਾ ਕੁ ਪੈਸਾ ਦੇ ਰਹੇ ਹੋ ਰਿਸਰਚ ਦੇ ਵਿੱਚ ਕੀ ਉਹਦੇ ਨਾਲ ਸੱਚੀ ਮੁੱਚੀ ਤੁਹਾਡਾ ਜਿਹੜਾ ਰਿਸਰਚ ਕੰਸੋਰਟੀਅਮ ਬਣਾ ਰਹੇ ਹੋ ਉਹ ਪੂਰਾ ਚੱਲ ਜਾਏਗਾ ਸੋ ਉਹਦੇ ਵਿੱਚੋਂ ਰਿਸਰਚ ਦਾ ਪੈਸਾ ਪ੍ਰਾਈਵੇਟ ਨੂੰ ਦੇਣ ਦਾ ਇੱਕ ਤੌਰ ਤਰੀਕਾ ਦੂਜਾ ਇਹ ਹੈ ਕਿ ਕਰਜ਼ੇ ਦੇ ਨਾਲ ਇਕਨੋਮੀ ਚੱਲ ਰਹੀ ਹੈ
ਕਰਜ਼ਾ ਹੋਰ ਲੈ ਲਾਂਗੇ, ਬਾਹਰੋਂ ਹੋਰ ਲੈ ਲਾਂਗੇ। ਇਹ ਬਹੁਤ ਜ਼ਿਆਦਾ ਨੈਗੇਟਿਵ ਹੈ ਇਕਾਨਮੀ 'ਚ, ਬਾਕੀ ਤਾਂ ਇਕਾਨੋਮਿਸਟ ਬੈਠੇ ਨੇ ਇਹ ਜ਼ਿਆਦਾ ਦੱਸ ਸਕਦੇ ਨੇ। ਠੀਕ ਹੈ, ਡਾਟਾ ਗਰਗ ਸਾਰਾ ਕੁਝ ਕਹਿ ਵੀ ਦਿੰਦੇ ਆ, ਫਿਰ ਇਕਾਨਮਿਸਟ 'ਤੇ ਪਾ ਦਿੰਦੇ ਹੈ। ਨੀਲ ਗਰਗ ਸਾਹਿਬ, ਇੱਕ ਪੋਲਿਊਸ਼ਨ ਦਾ ਜ਼ਿਕਰ ਕੀਤਾ ਨਿਰਮਲ ਸੀਤਾਰਮਨ, ਅੱਛੀ ਗੱਲ ਹੈਗੀ ਆ, ਪ੍ਰਦੂਸ਼ਣ ਏਜੰਡੇ ਦੇ ਵਿੱਚ ਆਇਆ ਹੈਗਾ, ਉਹਦੇ 'ਤੇ ਕੰਮ ਕਿੰਨਾ ਕੀਤਾ ਜਾਵੇਗਾ ਸਵਾਲ ਇਹ ਵੱਖਰਾ ਹੈਗਾ। ਇੱਕ ਇਹਨਾਂ ਨੇ ਪਾਣੀ ਦੀ ਗੱਲ ਕੀਤੀ ਹੈ, ਜਲ ਆ ਜਿਹੜਾ ਅਸੀਂ ਬਚਾਵਾਂਗੇ 2024 ਤੱਕ, ਹਰ ਘਰ ਬਿਜਲੀ ਅਤੇ ਐਲ ਪੀ ਜੀ ਆ ਜਿਹੜਾ 2022 ਤੱਕ, ਹਾਂ ਵਨ ਨੇਸ਼ਨ ਵਨ ਗ੍ਰਿਡ ਦੀ ਗੱਲ ਕੀਤੀ ਗਈ ਹੈਗੀ ਹੈ। ਨੀਲਗਲ ਸਾਹਿਬ, ਕੁਛ ਤਾਂ ਚੰਗਾ ਕੀਤਾ ਨਾ? ਦੇਖੋ, ਜਿੱਥੋਂ ਤੱਕ ਵਨ ਨੈਸ਼ਨਲ ਜਾਣੀ ਕਿ ਗ੍ਰਿਡ ਦੀ ਗੱਲ ਕਰਦੇ ਹੈਗੇ, ਸੁਣਨ ਨੂੰ ਤਾਂ ਬਹੁਤ ਅੱਛਾ ਲੱਗਦਾ, ਠੀਕ ਹੈ ਨਾ, ਜੇ ਹੋ ਜਾਂਦਾ ਬਹੁਤ ਚੰਗੀ ਗੱਲ ਹੈਗੀ ਹੈ। ਪਰ ਜੇ ਤੁਸੀਂ ਅੱਗੇ ਜਾ ਕੇ ਬਜਟ ਦੀ ਘੋਖ ਕਰੋਗੇ ਨਾ, ਇਹਨਾਂ ਨੇ ਜਿਵੇਂ ਜਲ ਦੇ ਵਿੱਚ ਅਤੇ ਸੈਨੀਟੇਸ਼ਨ ਦੇ ਵਿੱਚ ਦੋਨੋਂ ਜਿਹੜੇ ਡਿਪਾਰਟਮੈਂਟ ਉਹ ਇਕੱਠੇ ਕਰਕੇ ਇੱਕ ਬਣਾ ਰਹੇ ਆ, ਉਹ ਜਦੋਂ ਉਹਦੇ ਬਜਟ ਦੀ ਗੱਲ ਆਉਂਦੀ ਹੈ, 2955 ਕਰੋੜ ਰੁਪਇਆ ਬਜਟ ਪਿਛਲੇ ਸਾਲ ਵੱਲੋਂ ਘਟਾਤਾ, ਜਦੋਂ ਉਸ ਬਜਟ ਦੇ ਵਿੱਚ ਤਾਂ ਕੁਛ ਹੋਇਆ ਨਹੀਂ, ਬਜਟ ਇਹਨਾਂ ਨੇ ਹੋਰ ਘਟਾਤਾ, ਉਹ ਕਿਵੇਂ ਹੋਜੂਗਾ? ਮਤਲਬ ਉਹੀ ਕਹਿ ਰਿਹਾ ਕਿ ਬਹੁਤ ਅੱਛੇ ਅੱਛੇ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ ਉਹ ਪਰੋਸਿਆ ਜਾ ਰਿਹਾ। ਤੁਸੀਂ ਇਸ ਬਜਟ ਦੀ ਗੱਲ ਕਰ ਰਹੇ ਸੀ, ਇਸ ਬਜਟ ਦੇ ਵਿੱਚ ਫਿਸਕਲ ਡੈਫੀਸਿਟ ਦਾ ਕੋਈ ਜ਼ਿਕਰ ਨਹੀਂ, ਰਵੈਨਿਊ ਡੈਫੀਸਿਟ ਦਾ ਕੋਈ ਜ਼ਿਕਰ ਨਹੀਂ, ਐਕਸਪੈਂਡੀਚਰ ਦਾ ਕੋਈ ਜ਼ਿਕਰ ਨਹੀਂ, ਜ਼ਿਕਰ ਹੀ ਹੈ ਨਹੀਂ ਹੈ। ਗੱਲ ਤਾਂ ਤੁਸੀਂ ਤਾਂ ਕਰੋਗੇ ਨਾ ਜੇ ਤੁਹਾਡੇ ਕੋਲ ਕੁਛ ਹੋਏਗਾ, ਠੀਕ ਹੈ ਨਾ, ਕਿੱਥੇ ਕਿਸ ਚੀਜ਼ ਦੀ ਡਿਸਕਸ਼ਨ ਕਰੋਗੇ ਤੁਸੀਂ? ਡਟ ਗਰਗ, ਲਾਲ ਕੱਪੜੇ 'ਚ ਹੈ ਕੀ ਸੀਗਾ? ਦੇਖੋ, ਲਾਲ ਕੱਪੜੇ ਸੀਗੀ ਪੂਰੀ ਪੋਲੀਟੀਕਲ ਸਟੇਟਮੈਂਟ ਆ ਜਾਂਦੀ, ਰਾਦਰ ਦੈਨ ਇਹ ਫਾਈਨੈਂਸ਼ੀਅਲ ਸਟੇਟਮੈਂਟ, ਕਲਰਡ ਇਨ ਫਾਈਨੈਂਸ਼ੀਅਲ, ਮਤਲਬ ਲਾਲ ਹੋਣ ਕਰਕੇ ਉਹਦੇ 'ਚ ਮਤਲਬ ਇਹਨਾਂ ਨੂੰ ਆਂਕੜੇ ਸਪੋਰਟ ਨਹੀਂ ਕਰਦੇ। ਮੈਂ ਮੋਟੀ ਗੱਲ ਇਹ ਕਹਿਣਾ ਵੀ ਜਿਵੇਂ ਪੋਲਿਊਸ਼ਨ ਦੀ ਤੁਸੀਂ ਗੱਲ ਕਰੀ ਹੈ, ਪਾਣੀ ਦੀ ਗੱਲ ਕਰੀ ਹੈ, ਪੋਲਿਊਸ਼ਨ ਅਤੇ ਪਾਣੀ, ਪਾਣੀ ਕਿਵੇਂ ਆਏਗਾ? ਪਾਣੀ ਆਏਗਾ ਜੇ ਅਸੀਂ ਰੇਨ ਵਾਟਰ ਨੂੰ ਹਾਰਵੈਸਟ ਕਰਦੇ ਹਾਂ, ਧਰਤੀ ਦੇ ਥੱਲੇ ਵਾਲਾ ਪਾਣੀ ਬਚਾਉਂਦੇ ਹਾਂ, ਜੇ ਉਹ ਨਹੀਂ ਬਚਦਾ ਪਾਣੀ ਦਰਿਆਵਾਂ ਦੀ ਪੋਲਿਊਸ਼ਨ ਰੋਕਦੇ ਹਾਂ ਤਾਂ ਹੀ ਪਾਣੀ ਠੀਕ ਹੋਏਗਾ। ਜੇ ਅਸੀਂ ਕਹਿੰਦੇ ਹਾਂ ਪੋਲਿਊਸ਼ਨ ਘਟਾਉਣੀ ਹੈ, ਹਿੰਦੁਸਤਾਨ ਸਿਗਨੇਟਰੀ ਆ ਔਰ ਹਿੰਦੁਸਤਾਨ ਲੀਡ ਕਰ ਰਿਹਾ ਇਸ ਗੱਲ ਦੇ ਵਿੱਚ, ਇਹ 'ਚ ਕੋਈ ਮੈਨੂੰ ਉਹ ਨਹੀਂ ਆਇਆ ਝਿਜਕ ਕਹਿਣ 'ਚ, ਦੁਨੀਆ ਦੇ ਵਿੱਚ ਅਸੀਂ ਪੂਰਾ ਸਟੈਂਡ ਲੈ ਰਹੇ ਹਾਂ, ਚਾਹੇ ਉਹ ਪੈਰਿਸ ਸਮਝੌਤੇ ਦੀ ਗੱਲ ਹੋਵੇ, ਚਾਹੇ ਕੋਟੋ ਪ੍ਰੋਟੋਕੋਲ ਦੀ ਗੱਲ ਹੋਵੇ, ਚਾਹੇ ਹੁਣ ਜਿਹੜੀ 24ਵੀਂ ਚਾਹੇ ਹੁਣ 24ਵੀਂ ਜਿਹੜੀ ਮੀਟਿੰਗ ਹੋਈ ਹੈ ਹੁਣੀ, ਉਹਦੇ ਵਿੱਚ ਵੀ ਸਾਡਾ ਸਟੈਂਡ ਹੋਵੇ, ਸਾਡਾ ਸਟੈਂਡ ਹੈ ਡਟਵਾਂ ਹਿੰਦੁਸਤਾਨ ਦਾ ਕਿ ਅਸੀਂ ਬਚਾਵਾਂਗੇ, ਅਸੀਂ ਇਸ ਨੂੰ ਪੋਲਿਊਸ਼ਨ ਨੂੰ ਬਚਾਵਾਂਗੇ। ਪਰ ਜਿਹੜੀ ਪੋਲਿਊਸ਼ਨ ਬਚਣੀ ਹੈ, 6 ਲੱਖ ਪਿੰਡ ਹੈ ਹਿੰਦੁਸਤਾਨ ਦਾ, ਉੱਥੇ ਜਿਹੜਾ ਪਾਣੀ ਟੋਭਿਆਂ ਦੇ ਰਾਹੀਂ ਜਿਹੜਾ ਵਰਸ਼ਾ ਦਾ ਪਾਣੀ ਹੋਣਾ, ਉਹ ਮਨਰੇਗਾ ਸਭ ਤੋਂ ਵੱਡਾ ਇੱਕ ਹਥਿਆਰ ਸੀ ਜਿਹ 'ਚ ਸਿਹਤ ਵੀ ਆਉਣੀ ਸੀ। ਮਨਰੇਗਾ ਦੇ ਰਾਹੀਂ ਦਿਹਾੜੀ ਮਿਲਣੀ ਸੀ ਲੋਕਾਂ ਨੂੰ, ਮਨਰੇਗਾ ਦੇ ਰਾਹੀਂ ਦਰਖਤ ਲੱਗਣੇ ਸੀ, ਮਨਰੇਗਾ ਦੇ ਫਲ ਅਤੇ ਸਬਜ਼ੀਆਂ ਮਿਲਣੀਆਂ ਸੀ, ਮਨਰੇਗਾ ਦੇ ਰਾਹੀਂ ਪਰਾਲੀ ਦਾ ਪ੍ਰਬੰਧ ਹੋਣਾ ਸੀ, ਮਨਰੇਗਾ ਦੇ ਰਾਹੀਂ ਜਿਹੜਾ ਵਰਖਾ ਦਾ ਪਾਣੀ ਉਹਨੂੰ ਧਰਤੀ 'ਚ ਪਹੁੰਚਾਉਣਾ ਸੀ। ਸੋ ਮਨਰੇਗਾ ਇੱਕ ਐਸੀ ਸਕੀਮ ਸੀ ਜਿਹੜੀ ਬਿਨਾਂ ਕਿਸੇ ਵੱਡੀ ਟੈਕਨੋਲੋਜੀ ਦੇ, ਬਿਨਾਂ ਕਿਸੇ ਵੱਡੀਆਂ ਹੋਰ ਸਕੀਮਾਂ ਦੇ, ਜੇ ਉਹਦੇ 'ਚ ਪੈਸਾ ਇਨਫਿਊਜ਼ ਕਰਿਆ ਜਾਂਦਾ ਤਾਂ ਹਿੰਦੁਸਤਾਨ ਦੀ ਵੱਡੀ ਗਰੀਬ ਜਨਤਾ ਨੂੰ ਫਾਇਦਾ ਵੀ ਹੋਣਾ ਸੀ, ਐਸਿਟ ਵੀ ਜ਼ਿਆਦਾ ਕ੍ਰੀਏਟ ਹੋਣੀਆਂ ਸੀ, ਅਤੇ ਹੈਲਥ ਐਜੂਕੇਸ਼ਨ ਉਹਦੇ ਨਾਲ ਇੰਪਰੂਵ ਹੋਣੀ ਸੀ। ਉਹਦੇ ਪਾਸੇ ਜਾਣ ਦੀ ਬਜਾਏ ਅਸੀਂ ਕਾਰਪੋਰੇਟ ਵੱਲ ਜਾ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਅਸੀਂ ਕਿਤੇ ਨਾ ਕਿਤੇ ਇਹੋ ਜਿਹੀ ਗੜਬੜ ਕਰ ਰਹੇ ਹਾਂ। ਇੱਕ ਪਾਸੇ ਡਿਜੀਟਲ ਇੰਡੀਆ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਬਹੀ ਖਾਤੇ ਦੀ, ਮੈਨੂੰ ਲੱਗਦਾ ਅਸੀਂ ਡਿਜੀਟਲ ਇੰਡੀਆ ਬਹੀ 'ਚ ਲਪੇਟ ਕੇ ਦੇ ਰਹੇ ਹਾਂ, ਔਰ ਉਸ ਬਹੀ ਖਾਤੇ ਦੇ ਵਿੱਚ ਜ਼ਿਕਰ ਹਰ ਥਾਂ 'ਤੇ ਡਾਲਰ ਦਾ ਨਹੀਂ, ਮੈਂ ਸਵਾਲ ਡਾਲਰ ਦਾ ਵੀ ਅਸੀਂ ਅੱਗੇ ਜਾ ਰਹੇ ਕਿ ਪਿੱਛੇ ਜਾ ਰਹੇ ਹੈ, ਅੱਗੇ ਜਾ ਰਹੇ ਕਿ ਪਿੱਛੇ? ਦੇਖੋ, ਜਿੱਥੋਂ ਤੱਕ ਸਵਾਲ ਹੈ, ਜੇ ਤਾਂ ਅਸੀਂ ਨੇਸ਼ਨ ਦੇ ਤੌਰ 'ਤੇ ਲਈਏ, ਵੀ ਨੈਸ਼ਨਲ ਇੰਟਰਸਟ ਨੂੰ ਪੂਰਾ ਦੇਖੀਏ, ਤਾਂ ਮੈਨੂੰ ਲੱਗਦਾ ਵੀ ਪਿਛਲੇ 20-25 ਸਾਲਾਂ 'ਚ ਅਸੀਂ ਪਿੱਛੇ ਗਏ ਹਾਂ, ਕਿਉਂਕਿ ਜੋ WTO ਸਾਨੂੰ ਕਹਿ ਰਹੀ ਹੈ ਮੋਟੇ ਤੌਰ 'ਤੇ ਵੀ ਰਿਫਾਰਮ ਕਰੋ, ਰਿਫਾਰਮ ਦਾ ਮਤਲਬ ਸਭ ਕੁਝ ਵੇਚੋ, ਸਭ ਕੁਝ ਪ੍ਰਾਈਵੇਟ ਕਰ ਦਿਉ, ਪ੍ਰਾਈਵੇਟ ਦੇ ਉੱਤੇ ਸਾਰਾ ਜਿਹੜੇ ਮਾੜੇ ਮੋਟੇ ਉਹ ਨੇ ਅੰਕੁਸ਼ ਲੱਗੇ ਹੋਏ ਨੇ ਉਹ ਖਤਮ ਕਰ ਦਿਉ, ਅਤੇ ਬਾਕੀ ਗਰੀਬ ਜਨਤਾ ਜਿਹੜੀ ਉਹ ਭੁੱਖੀ ਮਰਦੀ ਰਹੇ। ਠੀਕ, ਫਿਰ ਅਸੀਂ ਇਸ ਪਾਸੇ ਇੱਕ ਹੋਰ ਛੋਟਾ ਜਿਹਾ ਵਕਫਾ ਲਵਾਂਗੇ, ਵਕਫੇ ਤੋਂ ਵਾਪਸ ਆਵਾਂਗੇ। ਬਜਟ ਵਿੱਚ ਟੈਕਸਪੇਅਰ ਨੂੰ ਸਿਰਫ ਧੰਨਵਾਦ ਹੀ ਕਿਉਂ ਕਿਹਾ ਗਿਆ? ਟੈਕਸਪੇਅਰ ਦਾ ਵੀ ਸਵਾਲ ਹੈਗਾ, ਜਿਹੜੇ NRIs ਬੈਠੇ ਹੈਗੇ ਉਹਨਾਂ ਦਾ ਵੀ ਸਵਾਲ ਹੈਗੇ, ਕਈ ਉਹਨਾਂ ਦਾ ਆਧਾਰ ਕਾਰਡ ਬਣ ਜਾਵੇਗਾ, 180 ਦਿਨਾਂ ਵਾਲੀ ਸੀਮਾ ਖਤਮ ਕਰ ਦਿੱਤੀ ਹੈਗੀ ਹੈ, ਨਵੇਂ ਸਵਾਰਥਖਾਨੇ ਬਣ ਜਾਣਗੇ। ਪਰ ਸਵਾਰਥਖਾਨਾ ਵਿੱਚ ਜਿਹੜਾ ਭਗਵੰਤ ਮਾਨ ਹਰਾ ਨੇ ਸਵਾਲ ਚੁੱਕਿਆ ਸੀਗਾ ਰਿਸ਼ਵਤਖੋਰੀ ਵਾਲਾ, ਉਹ ਵੀ ਸਵਾਲ ਬੜਾ ਮਹੱਤਵਪੂਰਨ ਹੈਗਾ। ਅਸੀਂ ਵਿਦੇਸ਼ੀ ਪੈਸੇ ਦੀ ਤਾਂ ਚਾਹਤ ਰੱਖਦੇ ਪਏ ਹਾਂ, ਪਰ ਅਸੀਂ ਵਿਦੇਸ਼ਾਂ 'ਚ ਵਾਸਤੇ ਲੋਕਾਂ ਨੂੰ ਸਹੂਲਤਾਂ ਕਿੰਨੀਆਂ ਦੇ ਰਹੇ ਹੈਗੇ, ਸਵਾਲ ਉਹ ਵੀ ਹੈਗੇ ਮੇਰੇ ਤੋਂ ਵਾਪਸ ਆ ਰਹੇ। ਅਸੀਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਮੋਦੀ ਦੇ ਨਿਊ ਇੰਡੀਆ ਵਾਲੇ ਬਜਟ ਦੇ ਦਾਅਵੇ 'ਚ ਕਿੰਨਾ ਦਮ? ਇਸ ਸਵਾਲ 'ਤੇ ਚਰਚਾ ਕਰ ਰਹੇ ਹਾਂ, ਆਖਰੀ ਹਿੱਸੇ ਵਿੱਚ ਅਸੀਂ। ਡਾਕਟਰ ਜਗਵੰਤ ਸਿੰਘ ਜੀ, ਡਾਕਟਰ ਮਨਮੋਹਨ ਸਿੰਘ ਹਰੀ ਜਾਂ ਤੁਸੀਂ ਇਹ ਕਹਿ ਲਓ ਕਿ UPA ਜਦੋਂ ਇਹ ਗੱਲ ਕਹਿੰਦੀ ਸੀ ਕਿ ਪੈਸੇ ਦਰਖਤਾਂ ਨਾਲ ਨਹੀਂ ਲੱਗਦੇ ਗੇ, ਜਾਂ ਜਦੋਂ ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਇਹ ਗੱਲ ਕਹਿੰਦੀਆਂ ਸੀਗੀਆਂ, ਤਾਂ ਉਦੋਂ ਭਾਰਤੀ ਜਨਤਾ ਪਾਰਟੀ ਜਾਂ ਉਹਨਾਂ ਸਰਕਾਰਾਂ ਦੇ ਵਿਰੋਧੀ ਅਕਸਰ ਹੱਸਦੇ ਹੁੰਦੇ ਸੀ, ਮਜ਼ਾਕ ਉਡਾਉਂਦੇ ਹੁੰਦੇ ਸੀਗੇ, ਅਤੇ ਹੁਣ ਵਾਲੀ ਸਰਕਾਰ ਨੇ ਦੱਸਤਾ ਵੀ ਪੈਸੇ ਦਰਖਤਾਂ ਨਾਲ ਨਹੀਂ ਲੱਗਦੇ। ਜਿੱਥੇ ਤੱਕ ਤਾਂ ਬਜਟ ਅਤੇ ਪੋਲਸੀ ਦੇ ਤੌਰ 'ਤੇ ਦੇਖੋਗੇ, ਤਾਂ ਜੋ ਡਾਕਟਰ ਮਨਮੋਹਨ ਸਿੰਘ ਨੇ ਫਾਈਨਾਂਸ ਮਿਨਿਸਟਰ ਦੇ ਤੌਰ 'ਤੇ ਪੋਲਸੀ ਤੈਅ ਕੀਤੀ ਸੀ, ਸਰਕਾਰ ਜਿਹੜੀ ਮਰਜ਼ੀ ਬਣੀ, ਚਾਹੇ ਉਹ ਆਏ ਕੇ ਗੁਜਰਾਲ ਦੀ ਬਣੀ, ਚਾਹੇ ਉਹ
ਤਾਂ ਉਹਨਾਂ ਦੀ ਗੱਲਬਾਤ ਉਹਨਾਂ ਦੀ ਚਰਚਾ ਉੱਤੇ ਡਿਸਕਸ਼ਨ ਪੁਰਾਣੇ ਟਾਈਮ 'ਤੇ ਹੋਈ ਸੀ ਜਿਸ ਤਰ੍ਹਾਂ ਇੱਥੇ ਲੇਬਰ ਰਿਫੋਰਮਸ ਦੀ ਗੱਲ ਕੀਤੀ ਹੈ ਅਸੀਂ ਕਰਾਂਗੇ ਉਹ ਵੀ ਯੂ ਪੀ ਦੇ ਟਾਈਮ ਤੋਂ ਚੱਲਿਆ ਆ ਰਿਹਾ ਅਤੇ ਜਿਹੜੇ ਆਪਣੇ ਇਨਸੋਲਵੈਂਸੀ ਕੋਡ ਦੀ ਗੱਲ ਸੀ ਉਹ ਵੀ ਉਹਨਾਂ ਦੇ ਟਾਈਮ ਤੋਂ ਚੱਲਿਆ ਰਿਹਾ ਸੀ ਆ ਕੇ ਉਹਨੂੰ ਕਲਮੀਨੇਟ ਹੋਇਆ ਇਸ ਤਰੀਕੇ ਜੀ ਐਸ ਟੀ ਦੀ ਵੀ ਪੁਰਾਣਾ ਚੱਲਿਆ ਰਿਹਾ ਸੀ ਉਹ ਸਾਰੀ ਪੋਲਿਸੀ ਜਿੱਦਾਂ ਡਾਕਟਰ ਗਰਗ ਸਾਹਿਬ ਨੇ ਗੱਲ ਕਹੀ ਆ ਕਿ ਉਹ ਦਿਸ਼ਾ ਤਾਂ ਡਬਲਿਊ ਟੀ ਓ ਨੇ ਤੈਅ ਕਰ ਦਿੱਤੀ ਸੀ ਅਤੇ ਹਿੰਦੁਸਤਾਨ ਦੀ ਹਰੇਕ ਸਰਕਾਰ ਉਸਨੂੰ ਫੋਲੋ ਕਰ ਰਹੀ ਹੈ ਠੀਕ ਹੈ ਇਹ ਸਰਕਾਰ ਉਸਨੂੰ ਤੇਜ਼ੀ ਨਾਲ ਫੋਲੋ ਕਰਦੀ ਨਜ਼ਰ ਆ ਰਹੀ ਹੈ ਜਦ ਮੈਂ ਜਾਣ ਕੇ ਇੱਕ ਮੁੱਦਾ ਦੀ ਮੈਂ ਗੱਲ ਕਰ ਲਵਾਂ ਜੇ ਹਾਇਰ ਐਜੂਕੇਸ਼ਨ ਦੇਖੀਏ ਤਾਂ ਹਾਇਰ ਐਜੂਕੇਸ਼ਨ 400 ਕਰੋੜ ਰੁਪਈਆ ਤੁਸੀਂ ਕਹਿੰਦੇ ਕਿ ਅਸੀਂ ਦੂਜੇ ਇੰਸਟੀਟਿਊਸ਼ਨ ਨੂੰ ਦੇਵਾਂਗੇ ਪਰ ਤੁਹਾਡਾ ਇੰਨਾ ਬੈਕਲੌਗ ਹੈ ਪੋਸਟ ਦਾ ਇੰਨਾ ਬੈਕਲੌਗ ਹੈ ਤੁਹਾਡਾ ਰਿਸਰਚ ਦਾ ਤਾਂ ਉਹਦੇ 'ਚ ਤੁਸੀਂ ਦੇਖਦੇ ਹਾਂ ਤਾਂ ਵੀ ਉਹ ਫਿਰ ਊਟ ਦੇ ਮੂੰਹ ਜੀਰਾ ਪਾਉਣ ਵਾਲੀ ਗੱਲ ਨਜ਼ਰ ਆਉਂਦੀ ਹੈ ਉਹਦੇ ਵਿੱਚ ਮੁੜ ਕੇ ਗੱਲ ਉਹੀ ਕਹੀ ਜਾਂਦੀ ਹੈ ਅਸੀਂ ਆਹ ਇੱਕ ਫੈਲੋਸ਼ਿਪ ਦੇਵਾਂਗੇ ਹੁਣ ਪੋਜੀਸ਼ਨ ਇਹ ਹੋਈ ਹੈ ਫੈਲੋਸ਼ਿਪ ਕਿਤੇ ਵੱਡੀ ਹੈ ਨੌਕਰੀ ਤਨਖਾਹ ਘੱਟ ਆ ਉੱਦਾਂ ਦੇ ਮਾਹੌਲ ਦੇ ਵਿੱਚ ਕੋਈ ਬਹੁਤ ਵੱਡੀ ਪਾੜਾ ਜ਼ਿਆਦਾ ਤੁਸੀਂ ਤੁਹਾਡਾ ਕਹਿੰਦੇ ਪਾੜਾ ਜ਼ਿਆਦਾ ਇੱਕ ਡਾਕਟਰ ਜਗਵੰਤ ਸਿੰਘ ਟੈਕਸਪੇਅਰ ਨੂੰ ਵਿੱਤ ਮੰਤਰੀ ਜੀ ਨੇ ਧੰਨਵਾਦ ਕਿਹਾ ਹੈਗਾ ਥੈਂਕ ਯੂ ਕਿਹਾ ਅਤੇ ਜਿਹੜਾ ਬਾਹਰ ਬੈਠਾ ਹੈਗਾ ਟੈਕਸਪੇਅਰ ਉਹ ਕਹਿੰਦਾ ਵੀ ਸਾਨੂੰ ਦਿੱਤਾ ਤਾਂ ਕੁਛ ਹੈ ਨਹੀਂ ਤੁਸੀਂ ਟੈਕਸਪੇਅਰ ਜਿਹੜਾ ਸਾਨੂੰ ਰਾਹਤ ਨਹੀਂ ਮਿਲੀ ਕੋਈ ਜਿਹੜਾ ਤਾਂ ਟੈਕਸਪੇਅਰ ਦਾ ਜਿਹੜਾ ਮੈਂ ਇਹ ਗੱਲ ਕਹਾਂਗਾ ਕਿ ਵੀ ਜਿਹੜਾ ਨੋਨ ਰੈਜ਼ੀਡੈਂਟ ਇੰਡੀਅਨ ਹੈ ਉਹਦੇ ਤੋਂ ਜਿਹੜੀ ਟੈਕਸ ਦੀ ਰਿਕਵਰੀ ਬਹੁਤ ਜ਼ਿਆਦਾ ਨਹੀਂ ਹੁੰਦੀ ਕਿਉਂਕਿ ਉਹਦੀ ਇਨਕਮ ਜਿਹੜੀ ਜਿਸ ਕੰਟਰੀ 'ਚੋਂ ਰਹਿ ਰਿਹਾ ਹੁੰਦਾ ਆਪਣਾ ਉੱਥੇ ਟੈਕਸ ਪੇ ਕਰ ਰਿਹਾ ਹੁੰਦਾ ਉਹਦੀ ਜੇ ਕੋਈ ਇਨਕਮ ਇੰਡੀਆ 'ਚ ਹੁੰਦੀ ਹੈ ਉਹਦੇ 'ਤੇ ਹੀ ਉਹਨੇ ਟੈਕਸ ਪੇ ਕਰਨਾ ਔਰ ਉਹਦਾ ਉਹਨੇ ਦੂਸਰੇ ਮੁਲਕ ਦੇ ਵਿੱਚ ਆਪਣਾ ਕ੍ਰੈਡਿਟ ਲੈ ਲੈਣਾ ਹੁੰਦਾ ਉਹ ਟੈਕਸ ਸਿਸਟਮ ਪੁਰਾਣਾ ਬਣਿਆ ਹੋਇਆ ਤਾਂ ਉਹਨੇ ਟੈਕਸ ਦੇ ਤੌਰ 'ਤੇ ਰਿਆਇਤ ਦੇਣ ਦੀ ਜ਼ਰੂਰਤ ਉਹਨਾਂ ਨੇ ਤਾਂ ਇਨਵੈਸਟਮੈਂਟ ਕਰਨੀ ਹੈ ਉਹ ਫੈਸਿਲੀਟੇਟ ਕਰਨ ਦੀ ਇੱਕ ਨਹੀਂ ਮੈਂ ਟੈਕਸ ਸਲੈਬ ਦੀ ਗੱਲ ਕਰ ਰਿਹਾ ਸੀਗਾ ਸਾਰੇ ਵੇਟ ਕਰ ਰਹੇ ਸੀ ਟੈਕਸ ਸਲੈਬ ਜਿਹੜਾ 5 ਲੱਖ ਦਾ ਉਹ ਤਾਂ ਇੰਟਾਰੇ ਬਜਟ ਕਹਿ ਚੁੱਕੇ ਉਸ ਤੋਂ ਬਾਅਦ ਉਸ ਕੁਝ ਨਹੀਂ ਹੋ ਸਕਦਾ ਸੀਗਾ ਔਰ ਉਹ ਪਹਿਲਾਂ ਵੀ ਇਹ ਗੱਲ ਆਪਾਂ ਮੇਰੇ ਖਿਆਲ 'ਚ ਇੱਥੇ ਡਿਸਕਸ ਕਰ ਚੁੱਕੇ ਹਾਂ ਜਿਹੜਾ 5 ਲੱਖ ਤੋਂ 5 ਲੱਖ 1 ਹੋਏਗਾ ਉਹਨੂੰ ਕਿੰਨਾ ਟੈਕਸ ਪੇ ਕਰਨਾ ਪੈਂਦਾ ਉਹਦੇ ਬਾਰੇ ਕੋਈ ਇਸ ਬਜਟ ਵਿੱਚ ਚਰਚਾ ਨਹੀਂ ਮੈਂ ਜ਼ਰੂਰ ਉਮੀਦ ਕਰਦਾ ਸੀ ਕਿ ਇੰਟਾਰੇ ਬਜਟ 'ਚ ਬੇਸ਼ੱਕ ਗੱਲ ਰਹੀ ਗਈ ਇਸ ਵਿੱਚ ਇਹ ਗੱਲ ਕਲੀਅਰ ਕੀਤੀ ਜਾਊਗੀ ਜਿਹਨੂੰ ਅਸੀਂ ਨੋਰਮਲੀ ਇਨਕਮ ਟੈਕਸ ਦੀ ਮੈਂ ਟਰਮੀਨੋਲੋਜੀ ਯੂਜ਼ ਕਰਾਂ ਮਾਰਜਨਲ ਟੈਕਸ ਪੇਅਰ ਲਈ ਰਿਲੀਫ ਕੀ ਦੇਣਾ ਉਹ ਕਿਉਂਕਿ ਜੇ 5 ਲੱਖ ਤੱਕ ਤੁਸੀਂ ਕਨਸੈਸ਼ਨ ਦੇ ਕੇ ਲੈ ਕੇ ਗਏ ਹਾਂ ਤਾਂ 5 ਲੱਖ 10 ਬਾਰੇ 5 ਲੱਖ 20 ਬਾਰੇ ਉਹਦੇ ਬਾਰੇ ਕੋਈ ਪ੍ਰੋਵੀਜ਼ਨ ਹੋਣਾ ਚਾਹੀਦਾ ਸੀ ਉਹ ਇਸ ਡਿਸਕਸ਼ਨ 'ਚ ਨਹੀਂ ਆਇਆ ਹੋ ਸਕਦਾ ਕਿ ਫਾਈਨਾਂਸ ਬਿੱਲ ਦਾ ਜਿਹੜਾ ਪ੍ਰਿੰਟ ਹੈ ਉਹਦੇ ਵਿੱਚ ਕਿਤੇ ਉਹਦੇ ਕੋਈ ਸੈਕਸ਼ਨ ਦੇ ਵਿੱਚ ਕੋਈ ਉਹਦਾ ਸਾਨੂੰ ਇੰਤਜ਼ਾਰ ਕਰਨਾ ਪਊਗਾ ਹਾਂਜੀ ਠੀਕ ਹੈ ਗਰਗ ਸਾਹਿਬ ਐਨਆਰਆਈਜ਼ ਲਈ ਐਨਆਰਆਈਜ਼ ਦਾ ਜ਼ਿਕਰ ਆਇਆ ਹੈਗਾ ਪ੍ਰਵਾਸੀ ਭਾਰਤੀ ਇਸ ਬਜਟ ਤੋਂ ਕੀ ਸਮਝਣ ਦੇਖੋ ਜਿਸ ਤਰ੍ਹਾਂ ਸਵਾਲ ਪ੍ਰਵਾਸੀ ਭਾਰਤੀਆਂ ਵਾਸਤੇ ਬਜਟ ਦੀ ਗੱਲ ਆਇਆ ਤਾਂ ਪ੍ਰਵਾਸੀ ਭਾਰਤੀਆਂ ਦਾ ਜਿਵੇਂ ਪ੍ਰੋਫੈਸਰ ਸਾਹਿਬ ਨੇ ਪਹਿਲਾਂ ਕਿਹਾ ਵੀ ਜਿਹੜੀ ਉਹਨਾਂ ਦੇ ਉਰੇ ਐਸੈਟਸ ਨੇ ਇੱਕ ਤਾਂ ਉਹਨਾਂ ਦੀ ਸੇਫਟੀ ਜ਼ਰੂਰੀ ਸੀ ਬਜਟ ਦੇ ਵਿੱਚ ਵੀ ਕਿਵੇਂ ਅਸੀਂ ਉਹਨਾਂ ਵਾਸਤੇ ਕੋਈ ਨਵੇਂ ਇਹੋ ਜਿਹੇ ਬਣਾਉਣੇ ਪ੍ਰੋਵੀਜ਼ਨ ਜੋ ਜਿੱਥੇ ਖਰਚਾ ਹੁੰਦਾ ਐਡਮਿਨਿਸਟ੍ਰੇਸ਼ਨ ਖੜ੍ਹੇ ਕਰਨ 'ਚ ਕਿ ਅਸੀਂ ਐਨਆਰਆਈ ਵਾਸਤੇ ਆਹ ਫੈਸਿਲਿਟੀ ਦੇਵਾਂਗੇ ਜਿਹਦੇ ਨਾਲ ਦੋ ਕੰਨਾਂ ਹੋਣ ਇੱਕ ਤਾਂ ਇੱਥੇ ਜਿਹੜੀ ਉਹਨੇ ਐਸੈਟਸ ਨੇ ਉਹ ਬਚ ਜਾਣ ਦੂਜੀ ਗੱਲ ਉਹ ਆਪਣਾ ਪੈਸਾ ਉੱਥੇ ਰੱਖਣ ਦੀ ਬਜਾਏ ਇੱਥੇ ਆ ਕੇ ਇਨਵੈਸਟ ਕਰ ਸਕਣ ਇਹ ਦੋਨਾਂ ਗੱਲਾਂ 'ਚ ਐਨਆਰਆਈਜ਼ ਦੇ ਬਾਰੇ ਕੁਛ ਨਹੀਂ ਹੈ ਪਰ ਮੈਂ ਟੈਕਸਪੇਅਰ ਦੀ ਤੁਸੀਂ ਇੱਕ ਗੱਲ ਕਰੀ ਹੈ ਆਮ ਤੌਰ 'ਤੇ ਟੈਕਸਪੇਅਰ ਕਿਹਾ ਕਿਹਨੂੰ ਜਾਂਦਾ ਟੈਕਸਪੇਅਰ ਕਿਹਾ ਜਾਂਦਾ ਜਿਵੇਂ ਕਿਸੇ ਬੰਦੇ ਨੇ ਇਨਕਮ ਟੈਕਸ ਦਿੱਤਾ ਮੈਂ ਇਨਕਮ ਟੈਕਸ ਦਿੰਦਾ 2.5 ਲੱਖ ਰੁਪਇਆ ਸਾਲ ਦਾ 2 ਲੱਖ ਮੈਂ ਟੈਕਸਪੇਅਰ ਹਾਂ ਨਹੀਂ ਟੈਕਸਪੇਅਰ ਹਰ ਬੰਦਾ ਇਨਡਾਇਰੈਕਟ ਟੈਕਸ ਪੰਜਾਬ ਦੇ ਜੇ ਮੈਂ ਗੱਲ ਕਰਾਂ ਇਨਡਾਇਰੈਕਟ ਟੈਕਸ ਪੰਜਾਬ 'ਚ ਪਰ ਹੈਡ 13,000 ਹੈ ਅਤੇ ਜਿਹੜਾ ਡਾਇਰੈਕਟ ਟੈਕਸ ਹੈ ਉਹ 22.5 ਰੁਪਈਏ ਹੁਣ 22.5 ਰੁਪਏ ਦੇਣ ਵਾਲਾ ਟੈਕਸਪੇਅਰ ਹੈ ਕਿ 13,000 ਦੇਣ ਵਾਲਾ ਟੈਕਸ ਨਹੀਂ ਫਿਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਟੈਕਸਪੇਅਰ ਕਿਹਾ ਕਿਹਨੂੰ ਜਾਂਦਾ ਫਿਰ ਤਾਂ ਖਜ਼ਾਨਾ ਮੰਤਰੀ ਨੂੰ ਸਮਝਾਉਣਾ ਚਾਹੀਦਾ ਮੈਂ ਇਹ ਖਜ਼ਾਨਾ ਮੰਤਰੀ ਅੰਦਰ ਖੜੇ ਟੈਕਸਪੇਅਰ ਨੂੰ ਧੰਨਵਾਦ ਕਹਿ ਰਹੇ ਹਾਂ ਲੁੱਕ ਰੱਖ ਦੇਣਾ ਵੀ ਹਰੇਕ ਬੰਦਾ ਜਿਹੜਾ ਬੰਦਾ ਇੱਥੇ ਇੱਕ 54 ਦੀ ਕੋਈ ਚੀਜ਼ ਖਰੀਦਦਾ 1 ਰੁਪਏ ਦਾ ਗੁਬਾਰਾ ਖਰੀਦ ਕੇ ਆਪਣੇ ਬੱਚੇ ਨੂੰ ਦਿੰਦਾ ਉਹ ਵੀ ਟੈਕਸ ਪੇ ਕਰ ਰਿਹਾ ਉਹ ਟੈਕਸ ਠੀਕ ਹੈ ਗੁਬਾਰੇ ਵੇਲੇ ਉਹਨੂੰ ਸਿੱਧਾ ਨਹੀਂ ਦੇ ਰਿਹਾ ਉਹ ਜਿੱਥੋਂ ਗਰਾਵੇ ਖਰੀਦੇ ਜਾਂਦੇ ਨੇ ਹੋਰ ਹੈ ਕੱਚਾ ਮਾਲ ਹੈ ਸੋ ਹਿੰਦੁਸਤਾਨ ਦਾ ਹਰ ਸ਼ਹਿਰੀ ਹੈ ਜਿਹੜਾ ਉਹ ਟੈਕਸ ਹੈ ਦੂਜੀ ਗੱਲ ਵੱਡਾ ਨੁਕਸਾਨ ਹਿੰਦੁਸਤਾਨ ਦੇ ਵਿੱਚ ਇਹ ਕਿਉਂਕਿ ਬਜਟ ਸੀ ਬਜਟ ਦੇ ਵਿੱਚ ਇਹ ਦੇਖਣਾ ਜ਼ਰੂਰੀ ਸੀ ਉਹ ਬਜਟ ਸਫਲ ਹੁੰਦਾ ਇਹ ਕਹਿੰਦੇ ਅਸੀਂ ਅਮੀਰਾਂ 'ਤੇ ਟੈਕਸ ਲਾ ਰਹੇ ਹਾਂ ਜਿਹੜਾ ਡਾਇਰੈਕਟ ਟੈਕਸ ਵੱਧਦੇ ਜਾਂਦੇ ਨੇ ਇਨਡਾਇਰੈਕਟ ਟੈਕਸ ਘੱਟਦੇ ਨੇ ਸਾਡੇ ਹਿੰਦੁਸਤਾਨ ਦੇ 'ਚ ਉਲਟੀ ਗੱਲ ਹੋਈ ਹੈ 1990 ਤੋਂ ਬਾਅਦ ਕਿ ਇਨਡਾਇਰੈਕਟ ਟੈਕਸ ਵੱਧਦੇ ਗਏ ਕਾਮਨ ਮੈਨ ਜਿਹੜਾ ਰੋਟੀ ਨਹੀਂ ਖਾ ਸਕਦਾ ਉਹ 'ਤੇ ਟੈਕਸ ਵੱਧਦਾ ਗਿਆ ਸਾਬਣ 'ਤੇ ਸੋਡੇ 'ਤੇ ਕੱਪੜੇ 'ਤੇ ਜੁੱਤੀ 'ਤੇ ਸਾਈਕਲ 'ਤੇ ਟੈਕਸ ਖਿਡੌਣੇ 'ਤੇ ਟੈਕਸ ਕਿਤਾਬ 'ਤੇ ਟੈਕਸ ਪਰ ਸ਼ੇਵਿੰਗ ਬਲੇਡ 'ਤੇ ਟੈਕਸ ਕੰਘੀ 'ਤੇ ਵਾਲਾਂ ਦੀ 'ਤੇ ਟੈਕਸ ਅਤੇ ਪਰ ਜਿਹੜਾ ਡਾਇਰੈਕਟ ਟੈਕਸ ਹੈ ਉਹ ਘੱਟਦਾ ਗਿਆ ਭੁੱਲਰ ਸਾਹਿਬ ਵੈਸੇ ਤਾਂ ਸਵਾਲ ਇਹ ਪੁੱਛਣਾ ਹੀ ਗਲਤ ਹੈ ਇਸ ਬਜਟ ਦੇ ਵਿੱਚ ਤੁਸੀਂ ਆਪਣੀ ਸਰਕਾਰ ਨੂੰ ਕਿੰਨੇ ਨੰਬਰ ਦਿਓਗੇ ਦੇਖੋ ਅਸੀਂ ਤਾਂ ਪੂਰੇ ਨੰਬਰ ਦਾਂਗੇ ਕਿਉਂਕਿ ਮੈਂ ਪਹਿਲਾਂ ਕਹਿੰਦਾ ਸਵਾਲ ਹੀ ਗਲਤ ਹੈ 195 ਕਰੋੜ ਜਦੋਂ ਘਰ ਬਣਾ ਕੇ ਦੇਣੇ ਹੈ 1,25,000 ਕਿਲੋਮੀਟਰ ਦੀਆਂ ਸੜਕਾਂ ਬਣਾ ਕੇ ਦੇਣੀਆਂ ਨੇ ਅਤੇ ਸਰਕਾਰ ਨੇ ਆਪਣੇ ਜਿਹੜੀਆਂ ਚੀਜ਼ਾਂ ਪੂਰੀਆਂ ਕਰਨੀਆਂ ਇਹ ਸਾਰਾ ਕੁਝ 2022 ਅਤੇ 2000
मैं छोटी जी एग्जाम्पल दे दिंदा, इतने आड़े मोहाली के नेड़े एक पुल बन रहा खरड़, पिछली सरकार ने शुरू किया, लेकिन अजे तक काम चल रहा है, तो यह तो नहीं है भी असं जी तो टाइम बाउंड कर देंगे उदों ही होगा। एक 2 करोड़ नौकरियां तुसीं गल करदे पिछली सरकार वाले, अज भी रुजगार की गल नहीं हो रही? नहीं, रुजगार की गल की तो है, 75,000 रूरल एरिया जे अदारे खुलने ने, कि उस रुजगार नहीं पैदा होएगा? चलो ठीक है नीलगर साहब, पिंडा ते शहरां च पाड़ा वधदा जा रहा, रुजगार घटदा जा रहा, असीं जा कित्थे रहे? बेसिकली हिंदुस्तान जां कह लईए भारत ते इंडिया दे विच पाड़ा वधदा जा रहा। मेरा ही सवाल सीगा, इह बजट किहदे लई? हिंदुस्तान दे लई, इंडिया लई, भारत दे लई, न्यू इंडिया दे लई, ओल्ड इंडिया दे लई? इह बजट इंडिया वास्ते है, भारत वास्ते नहीं। मैं कहूँगा कि जो टोटल फिस्कल पॉलिसी इकोनॉमिक पॉलिसी के जो टारगेट्स बड़े दौर बड़ी देर तो तय किए हुए हैं, वो कोई बहुत ज़्यादा प्रोग्रेस नहीं हो सकी। ये जड़े मैं उन्हों सोशल सिक्योरिटी या सोशल एंगल तो छड़ के बिल्कुल आर्थिक एंगल तो भी गल करा, तो वो भी बड़े गैप नज़र आते हैं। जिस तरीके ने कारपोरेट टैक्स का 25% लिए लिमिट बधाई है, जबकि बहुत देर पहले तय किया कि इस 25% लैके आवेंगे सारे के लिए, और इन्हों अज की तरीक मैं देख रहा से आने लगे कि स्टॉक मार्केट के काफ़ी इंडेक्स चल गया, उस तरीके दल हुई हैं। दिशा निर्देश तो बहुत देर पहले तो पता ही नहीं किस डायरेक्शन इकनोमी रिफॉर्म के नाते चल रहे हैं, पर उस में तेजी जरूर नज़र आ रही है। वो मैं आम आदमी बहुत फायदा होंगे नज़र नहीं आता, जोड़ा वेल टू डू है उन्हों जरूर फायदा होगा, जो पहले ही चंगा है होर चंगा। जो 400 करोड़ वाले जो 25% लाया गया, ये उन्होंने कंपनीज़ को अपना टैक्स माइनस करने वास्ते डिविडेंड भी देना पड़ेगा अपने जो इन्वेस्टर्स ने, और जो इंप्लॉइज़ ने उन्हें सैलरीज भी इनक्रीज करनी पैणगियां। ठीक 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 ठीक, बेनीफिट तो होना ही होना। चलो जो बजट की कापी साढ़े को जो सारी आ जूगी असं पढ़ा समझा भी डट गर्ग जान लगे। आखिरी सवाल तुम करना चाहूँगा मैं डट गर्ग, एक ब्रीफ केस तो असं उनके आ गए, मैं तो कहना भी नहीं होंगे कि अभी लाल मखन वही खाता कर। अच्छा नहीं वही खाता, चलो अच्छा उन्होंने वही खाता जो लाल कपड़े वेले बैठा ब्रीफ केस तो असं बजट तो वही खाते से पहुँच गए हैं। असी डिजिटल इंडिया की गल करते हैं, असी न्यू इंडिया की गल करते हैं, सवाल यह हैगा जोड़ा असी खड़े कितने है, असी आधुनिक भारत वाले पास खड़े है जी पुरातन भारत वाले पास खड़े हैं, असी सा मूँह किधर करिए? देखो गल यह है कि भी जी इको लाइन मैं कहाँगा भी असी जारगन का पुरातन भारत का वरतते हैं, हाँ। तो जिहड़ा एक सर्टन सैक्शन है वो वास्ते डिजिटल इंडिया होर है, पुरातन भारत दियां गल्लां करके असी जिहड़ा कॉमन मैन है उन्हूं पिछे खिंच रहे हैं, चाहे वह असी कहीए भी 6 महीने का कोर्स करा के असी MBBS डिग्री दे देनी है, जिहड़े दूजे पैरामेडिकल कोर्सेज वाले ने होर ने, उहदा मतलब यह है कि जिहड़ा असी वर्ल्ड दे विच साइंस दे विच एजुकेशन दे विच हेल्थ दे विच इंजीनियरिंग दे विच रिसर्च के कंपीट कर रहे थे, वो असी दुनिया से कंपीट ना कर सके, सानू इत्थे पुरानी गल्लां च लगे रहिए, पुरानियां गल्लां पुरानी हुण जिवें करिया भी संस्कृत बहुत जरूरी है, संस्कृत पढ़नी जरूरी है, संस्कृत के ग्रंथ स्कूल लैवल पर भी उन्होंने लिखा बड़ा कुछ है, ठीक है लिखा होएगा सब कुछ होएगा मन लिया साडी धरोहर है, पर उन्हें कंपलसरी करके इस तरह पढ़ाना उसकी वजह बड़ा कुछ है, सानू मॉडर्न साइंस वाल जाना पड़ेगा। बहुत धन्यवाद डॉक्टर गर्ग, अरजीत पल्लवी बहुत धन्यवाद, नील गर्ग बहुत धन्यवाद, डॉक्टर जगवंत सिंह बहुत धन्यवाद, निर्मला सीतारमन वित्त मंत्री महिला के तौर पर उन्होंने बजट पेश किया, उन्होंने इस गल की मुबारक, पर बजट में उन्होंने की पेश किया वो मुबारक कोई विरोधी पार्टी नहीं दे रही हैगी कि इंदिरा गांधी तो बाद एक होर महिला जिन्हें 49 साल बाद बजट पेश किया, इस गल की उन्होंने मुबारक कि महिला के हाथ बजट है, पर सवाल बहुत सारे है जो उन्होंने लाइना बोलिया सगिया मंजूर हाशमी दियाँ, यकीन हो तो कोई रास्ता निकलता है, हवा की ओट भी लेकर चिराग चलता है, ये गज़ल दियाँ लाइना होर बड़िया लंबी है, पर 2 लाइना उनके है वो जरूर सुनने वाली है, जाता हुआ मैं जरूर कहना चाहूँगा, सुना है भेष बदल कर भी वो निकलता है, सुना है भेष बदल कर भी वो निकलता है, लिखूँ वो नाम तो कागज़ पर फूल खिलते हैं।